ਜਾਏ ਜੇ ਸਹਿ
ਪ੍ਰੀਤ ਨਾ ਜਾਏ ਜੋ ਬਣ ਜਾਂਦਾ ਜੋ ਬਣ ਜਾਂਦਾ ਜੋ ਬਣ ਜਾਂਦਾ ਜੋ ਬਣ ਜਾਂਦਾ ਵਾਹਿਗੁਰੂ ਸਗਲਾ ਖਾਇਆ ਮਾਸ ਇਹ ਦੋਇ ਨੈਨਾ ਮਤ ਸੁਹੋ ਫਿਰ ਦੇਖਣ ਕੀਆ ਫਿਰ ਦੇਖਣ ਕੀਆ ਫਰੀਦਾ ਕੀਤੀ ਜੋ ਮਨ ਪ੍ਰੀਤ ਬਿਨਾ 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 ਸੁੱਖ ਗਏ ਕਮਲਾਏ ਸੁੱਖ ਗਏ ਕਮਲਾਏ ਸੁੱਖ ਗਏ ਕਮਲਾਏ ਸੁੱਖ ਗਏ ਕਮਲਾਏ ਜੇ ਸਹ ਪ੍ਰੀਤ ਨਾ ਜਾਏ ਜਾਏ ਜੇ ਸਹ ਪ੍ਰੀਤ
जाए जो बन जाए ਕਾਗਾ ਚੂੰਡਨਾ ਪਿੰਜਰਾ ਕਾਗਾ ਚੂੰਡਨਾ ਪਿੰਜਰਾ ਕਾਗਾ ਚੂੰਡਨਾ ਪਿੰਜਰਾ ਬਸਤਾਂ ਉੱਡਰ ਜਾਏ ਬਸਤਾਂ ਉੱਡਰ ਜਾਏ ਬਸਤਾ ਉੱਡਰ ਜਾਏ ਬਸਤਾ ਉੱਡਰ ਜਾਏ ਜਿੱਤ ਪਿੰਜਰਾ ਮੇਰਾ ਸਭ ਵਸੈ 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 ਸਹੋ ਵਸੈ
ਕਾਕਾ ਤੂੰ ਨਾ ਪਿੰਜਰਾ ਬਸੇ ਤਾਂ ਉੱਡਰ ਜਾਹੇ ਬਸੇ ਤਾਂ ਉੱਡਰ ਜਾਹੇ ਓ ਜੀ ਬਸੇ ਤਾਂ ਉੱਡਰ ਜਾਹੇ ਬਸੇ ਤਾਂ ਉੱਡਰ ਜਾਹੇ ਜਿੱਤ ਪਿੰਜਰੇ ਮੇਰਾ ਸਹੁ ਵਸੈ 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 ਮਾਸ ਨਾਮ ਤੇਰੂ ਖਾਹੇ ਮਾਸ ਨਾਮ ਤੇਰੂ ਸਾਰੇ ਰਲ ਮਿਲ ਕੇ ਭਾਈ ਸਾਹਿਬ ਜੀ ਪਾਸੋਂ ਗੁਰਬਾਣੀ ਦੀਆਂ ਵਿਚਾਰਾਂ ਹਰੀ ਜਸ ਕੀਰਤਨ ਸਰਵਣ ਕਰੀਏ। ਨਮਸਕਾਰ ਕਰਕੇ ਸੰਗਤਾਂ ਨੂੰ ਬੇਨਤੀ, ਜਿੱਥੇ ਜਿੱਥੇ ਜਗ੍ਹਾ ਮਿਲਦੀ ਪਿਆਰ ਨਾਲ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਬੋਲੋ ਧੰਨ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਭ ਕੋ ਦੇਵਨ ਹਾਰਾ ਤੋਟ ਨਯਾਈ ਤੋਟ ਨਾਇਆ ਅਗੰਤ ਪਰੇ ਜਾ ਤੂੰ ਮੇਰੇ ਵੱਲ ਮੇਰੇ ਵੱਲ ਤਾਂ ਕਿਆ ਮੋਹ ਛੰਡਾ ਤੁਧ ਸਭ ਕਿਛ ਮੈਨੂੰ ਸੌਂਪਿਆ ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂਦੀ ਜਾ ਤੇਰਾ ਜਦੋਂ ਦੇ ਤੇਰੇ ਹੋ ਗਏ ਜ਼ਿੰਦਗੀ ਪਿਆਰੀ ਪਿਆਰੀ ਜਪੇ ਤੇਰੇ ਹੋ ਗਏ ਜ਼ਿੰਦਗੀ ਪਿਆਰੀ ਪਿਆਰੀ ਜਪੇ
ਜਦੋਂ ਦੇ ਤੇਰੇ ਹੋ ਗਿਆ ਜ਼ਿੰਦਗੀ ਪਿਆਰੀ ਪਿਆਰੀ ਜਾਪੇ ਤੇਰੇ ਜ਼ਿੰਦਗੀ ਪਿਆਰੀ ਪਿਆਰੀ ਜਾਪੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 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 ਤੇਰੇ ਹੋ ਗਏ ਜ਼ਿੰਦਗੀ ਪਿਆਰੀ ਪਿਆਰੀ ਜਾਪੇ ਜਦੋਂ ਦੇ ਤੇਰੇ ਹੋ ਗਏ ਜ਼ਿੰਦਗੀ ਪਿਆਰੀ ਪਿਆਰੀ ਜਾਪੇ ਜਦੋਂ ਦੇ ਤੇਰੇ ਹੋ ਗਿਆ ਨੀਤ ਨਵਾ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਦਾ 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 ਦਾਤਾਰ ਸਾਹਿਬ ਸਦਾ ਸਦਾ ਸਾਹਿਬ ਮੇਰਾ ਨੀਤ ਨਵਾਂ ਸਦਾ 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 ਦਾਤਾਰ ਸਾਹਿਬ ਸਦਾ ਸਦਾ ਦਾਤਾਰ ਸਾਹਿਬ ਮੇਰਾ ਨੀਤ ਨਵਾਂ ਸਦਾ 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 ਦਾਤਾਰ ਸਾਹਿਬ ਸਦਾ ਸਦਾ ਸਾਹਿਬ ਮੇਰਾ ਨੀਤ ਨਵਾਂ ਸਦਾ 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 ਦਾਤਾਰ ਸਾਹਿਬ ਸਦਾ ਸਦਾ ਦਾਤਾਰ ਸਾਹਿਬ ਮੇਰਾ ਸਦਾ ਸਦਾ ਸਾਹਿਬ
ਸਦਾ ਸਦਾ ਦਾਤਾ ਸਦਾ ਸਦਾ ਸਾਹਿਬ ਮੇਰਾ ਨੀਤ ਨਵਾਂ ਸਦਾ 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 ਦਾ ਤਾਰ ਸਾਹਿਬ ਸਦਾ ਸਦਾ ਦਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾ ਸਦਾ ਸਦਾ ਦਾ ਤਾਰ ਸਾਹਿਬ ਸਦਾ ਸਦਾ ਦਾ ਤਾਰ ਸਾਹਿਬ ਬੋਲੋ ਸਾਰੀ ਸੰਗਤ ਬੋਲਿਆ ਤੂੰ ਦਾਤਾ ਦੁਨੀਆ ਦਾ ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਹੈ ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਹੈ ਬੋਲੋ ਤੂੰ ਦਾਤਾ ਜਗਤ ਭਿਖਾਰੀ ਹੈ ਦਾਤਾ ਦੁਨੀਆ ਦਾ ਜਗਤ ਭੈਣਾ ਪੜੋ ਤੂੰ ਦਾਤਾ ਜਗਤ ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਹੈ ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਹੈ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ ਜਿਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ ਜਿਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ ਜਿਉਂ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ ਦੁੱਖ ਵਿਸਾਰਨ
ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ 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 ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾਰ ਵਾਹਿਗੁਰੂ ਅਨੁਦਿਨ ਸਾਹਿਬ ਸੇਵੀਏ ਅੰਤ ਛਡਾਏ ਸੋਏ ਸੁਣ ਸੁਣ ਮੇਰੀ ਕੰਮ ਪਾਰੀ ਉਤਾਰਾ ਹੋਏ ਦਿਆਲ ਤੇਰੇ ਨਾ ਸਦ ਕੁਰਬਾਨੇ ਸਰਵੰ ਸਾਚਾ ਏਕ ਹੈ ਦੂਜਾ ਨਾਹੀ ਕੋਏ ਤਾਂ ਕੀ ਸੇਵਾ ਤਾਂ ਕੀ ਸੇਵਾ ਹੋ ਕਰੇ ਜਾ ਤੋਂ ਨਦਰ ਕਰੇ ਤੁਧ ਬਾਜ ਪਿਆਰੇ ਕੇਵ ਰਹਾ ਸਾਵੜੇ ਆਈ ਦੇ ਜਿਤ ਨਾਮ ਤੇਰੇ ਨਾਲ ਦੂਜਾ ਨਹੀਂ ਕੋਏ ਜਿਸ ਆਗੇ ਪਿਆਰੇ ਜਾਏ ਕਹਾ ਸੇਵੀ ਸਾਹਿਬ ਆਪਣਾ ਅਵਰ ਨਾ ਜਾ ਤੂੰ ਕੋਏ ਨਾਨਕ ਤਾਂ ਕਾ ਦਾਸ ਹੈ
ਬਿੰਦ ਬਿੰਦ ਚੁੱਕ ਚੁੱਕ ਹੋਏ ਸਾਹਿਬ ਤੇਰੇ ਨਾਮ ਵਿਟਵੋ ਬਿੰਦ ਬਿੰਦ ਚੁੱਕ ਚੁੱਕ ਹੋਏ ਬਿੰਦ ਬਿੰਦ ਚੁੱਕ ਚੁੱਕ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਨੀਤ ਨਵਾਂ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਸਦਾ ਸਦਾ ਦਾਤਾਰ ਸਾਹਿਬ ਸਦਾ ਸਦਾ ਦਾਤਾ ਵਾਹਿਗੁਰੂ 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 ਸਾਰੀ ਸੰਗਤ ਬੋਲੋ ਜੀ ਵਾਹਿਗੁਰੂ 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 ਵਾਂਝੇ ਨਾ ਰਹੋ ਵਾਹਿਗੁਰੂ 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 ਵਾਂਝੇ ਨਾ ਰਹੋ ਜੀ ਵਾਹਿਗੁਰੂ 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 ਬੇਨਤੀ ਹੈ ਜੁੜੋ ਸਾਰੇ ਜਰਾ ਫੀਲ ਕਰੋ
ਫਾਰਮੈਲਿਟੀ ਨਾ ਕਰੋ। ਫਾਰਮੈਲਿਟੀ ਕਰੋਗੇ ਕੰਮ ਹੋ ਗਿਆ। ਅੰਦਰੋਂ ਕਰੋ ਫੀਲ ਕਰਕੇ, ਰਸ ਬਣਦਾ ਫਿਰ, ਰਸ ਬਣਾਓ। ਵਾਹਿਗੁਰੂ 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 ਵਾਹਿਗੁਰੂ। ਸਾਰੇ ਬੋਲੋ ਜੀ, ਵਾਹਿਗੁਰੂ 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 ਵਾਹਿਗੁਰੂ। ਬੋਲੋ ਸਾਰੇ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਐਸੀ ਕਿਰਪਾ ਹੋ ਜਾਵੇ
ਮੇਰਾ ਮਨ ਕਦੇ ਵੀ ਡੋਲੇ ਨਾ, ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਡੋਲੇ ਨਾ, ਪੜੋ ਐਸੀ ਕਿਰਪਾ ਹੋ ਜਾਵੇ ਮੇਰਾ ਮਨ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਹੋ ਜਾਵੇ ਮੇਰਾ ਮਨ, ਪੜੋ ਜੀ ਭੈਣਾ ਬੋਲੋ, ਐਸੀ ਕਿਰਪਾ ਨਾਮ ਐਸੀ ਹੋ ਜਾਵੇ ਕਦੇ ਵੀ ਡੋਲੇ ਨਾ, ਕਦੇ ਵੀ ਡੋਲੇ ਨਾ, ਕਦੇ ਵੀ ਡੋਲੇ ਨਾ, ਕਦੇ ਵੀ ਡੋਲੇ ਨਾ, ਵਿਸ਼ਵਕਾਰਾਂ ਵਾਲੀ ਗੰਦਗੀ ਕਾਮਾਂ ਵਾਂਗ ਫਰੋਲੇ ਨਾ, ਵਿਸ਼ਵਕਾਰਾਂ ਵਾਲੀ ਗੰਦਗੀ ਕਾਮਾਂ ਵਾਂਗ ਫਰੋਲੇ ਨਾ, ਵਿਸ਼ਵਕਾਰਾਂ ਵਾਲੀ ਗੰਦਗੀ ਕਾਮਾਂ ਵਾਂਗ ਫਰੋਲੇ ਨਾ, ਵਿਸ਼ੇਵਕਾਰਾਂਵਾਲੀ ਗੰਦਗੀ ਕਾਮਾਂ ਵਾਂਗ ਫਰੋਲੇ ਨਾ, ਵਿਸ਼ੇਵਕਾਰਾਂਵਾਲੀ ਗੰਦਗੀ ਕਾਮਾਂ ਵਾਂਗ, ਪੜੋ ਵਿਸ਼ਰਾਮ, ਵਕਾਰਾਂਵਾਲੀ ਗੰਦਗੀ ਕਾਮਾਂ ਵਾਂਗ,
ऐसी कृपा हो जावे मेरा मन कदे भी डोले ऐसी कृपा कर दियो कृपा कर दियो जी मेरा मन कदे भी डोले ऐसी कृपा कर दियो जी मेरा मन कदे भी डोले ना ऐसी कृपा कर दियो जी मेरा मन कदे भी डोले ना ऐसी कृपा कर दियो जी ना ऐसी कर दियो ਵਾਲੀ ਕਹਿਣ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਐਤਵਾਰ ਹੈ ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਨੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀਆਂ ਭਰੀਆਂ ਹਨ ਸੁਣਿਆ ਤੇ ਭਾਵੇਂ ਘਰ ਵਿੱਚ ਵੀ ਜਾਂਦਾ ਹੈ ਲਾਈਵ ਚੱਲਦਾ ਹੈ ਦਮਦਮਾ ਟੀਵੀ ਵਾਲੇ ਵੀ ਲਾਈਵ ਕਰ ਦਿੰਦੇ ਨੇ ਪ੍ਰੋਗਰਾਮ ਟੀਵੀ ਉੱਤੇ ਸੰਗਤ ਵੇਖ ਲੈਂਦੀ ਹੈ ਪਰ ਇੱਕ ਸਾਹਮਣੇ ਬੈਠਣ ਦਾ ਦੀਵਾਨ ਵਿੱਚ ਆ ਕੇ ਸੁਣਨ ਦਾ ਇੱਕ ਫੋਨ ਵਿੱਚ ਟੀਵੀ ਵਿੱਚ ਸੁਣਨ ਦਾ ਫੀਲ ਦਾ ਫਰਕ ਹੁੰਦਾ ਹੈ ਇੱਕ ਵਾਈਬ੍ਰੇਸ਼ਨ ਹੈ ਇੱਕ ਫੀਲ ਹੈ ਇੱਕ ਦੂਸਰੇ ਦੀ ਮਾਂ ਆਪਣੇ ਬੱਚੇ ਨੂੰ ਜਿੰਨਾ ਮਰਜ਼ੀ ਫੋਨ 'ਤੇ ਫੇਸ ਟਾਈਮ ਵੇਖਦੀ ਰਹੇ ਪਰ ਸਾਹਮਣੇ ਵੇਖਣ ਦਾ ਫਰਕ ਹੁੰਦਾ ਅਸੀਂ ਜਿੰਨਾ ਮਰਜ਼ੀ ਫੋਨ ਦੇ ਉੱਤੇ ਟੀਵੀ ਉੱਤੇ ਵੇਖਦੇ ਰਹੀਏ ਪਰ ਜਿਹੜਾ ਸੰਗਤ ਵਿੱਚ ਆ ਕੇ ਬੈਠ ਕੇ ਉਹ ਮਾਹੌਲ ਇੱਕ ਬਣਦਾ ਹੈ ਉਹ ਇੱਕ ਵੱਖਰਾ ਬਣਦਾ ਨਹੀਂ ਸਰਦਾ ਹੁਣ ਕਈ ਬੰਦੇ ਕਹਿੰਦੇ ਸਾਡਾ ਹੌਲੀ ਹੌਲੀ ਸਰ ਜਾਂਦਾ ਹੈ ਠੀਕ ਹੈ ਬਸ ਦੀਵਾਨ ਹੀ ਸੁਣਨਾ ਹੁੰਦਾ ਮੈਂ ਕਈ ਵਾਰੀ ਇੱਥੇ ਮਿਲਦਾ ਕਈਆਂ ਨੂੰ ਉਹਨਾਂ ਨੂੰ ਪੁੱਛੀਦਾ ਵੀ ਹੁਣ ਤੁਸੀਂ ਦੀਵਾਨ ਸੁਣੋਗੇ ਮੈਨੂੰ ਮਿਲਦੇ ਕਈ ਦੀਵਾਨ ਤੋਂ ਪਹਿਲਾਂ ਟਾਈਮ ਲਏ ਹੁੰਦੇ ਕਈਆਂ ਨੇ ਮਿਲਣਾ ਜੀ ਦੋ ਮਿੰਟ ਗੱਲ ਕਰਨੀ ਕਈ ਵਾਰੀ ਮੇਰੇ ਨਾਲ ਇੱਦਾਂ ਵੀ ਹੋਇਆ ਹੈ ਰਾਤ ਦਾ ਦੀਵਾਨ ਸ਼ਨੀਵਾਰ ਰੱਖ ਲਈਏ ਅਤੇ ਦੀਵਾਨ 7 ਵਜੇ ਸ਼ੁਰੂ ਕਰਨਾ 5 ਵਜੇ ਸੰਗਤ ਨੂੰ ਮਿਲਣਾ ਸ਼ੁਰੂ ਕਰ ਦਿੱਤਾ 4:30 ਸ਼ੁਰੂ ਕਰ ਦਿੱਤਾ ਮੇਰੇ ਨਾਲ ਇੱਦਾਂ ਵੀ ਕਈ ਵਾਰੀ ਬਣੀ ਬਈ 200 ਬੰਦਾ ਮਿਲ ਗਿਆ 200 ਜਦੋਂ ਦੀਵਾਨ ਚ ਆਓ ਅਤੇ ਉਦੋਂ 20 ਬੈਠੇ ਬਾਕੀ ਸਾਰੇ ਚਲੇ ਗਏ 200 ਆਇਆ ਮੈਨੂੰ ਮਿਲਿਆ ਚਲੇ ਗਏ ਅਤੇ ਉਹਨਾਂ ਨੂੰ ਜਦੋਂ ਪੁੱਛੀਦਾ ਵੀ ਤੁਸੀਂ ਦੀਵਾਨ ਸੁਣਨ ਆਏ ਸੀ ਕਹਿੰਦੇ ਬਸ ਤੁਹਾਨੂੰ ਮਿਲਣਾ ਸੀ ਦੀਵਾਨ 'ਤੇ ਗੱਡੀ 'ਚ ਵੀ ਸੁਣ ਲੈਣਾ ਦੀਵਾਨ 'ਤੇ ਘਰ ਵੀ ਸੁਣ ਲੈਣਾ ਮਤਲਬ ਇੱਕ ਸੋਚ ਬਣ ਗਈ ਇਹ ਸੱਚ ਹੈ ਕਿ ਦੀਵਾਨ ਸੁਣ ਲੈਣਾ ਹੈ ਦੀਵਾਨ 'ਤੇ ਫਿਰ ਅਸੀਂ ਆ ਹੁਣ ਮੈਂ
ਰਾੜਾ ਸਾਹਿਬ ਰਿਹਾ ਤੇ ਮਹਾਂਪੁਰਸ਼ਾਂ ਦੇ ਕਈ ਵਾਰੀ ਮੈਂ ਉਹਨਾਂ ਦੇ ਖੁਦ ਜਿਹੜੀ ਕਥਾ ਕੀਤੀ ਜਾਂ ਦੀਵਾਨ ਸੁਣੇ ਹੋਣਗੇ 15 ਕੁ ਵਾਰ ਸੁਣਿਆ ਹੋਣਾ ਦੀਵਾਨ ਹੁਣ ਕੈਸਟ ਸੁਣਦੇ ਆ ਅੱਜ ਵੀ ਲਾ ਲਈ ਦੀ ਗੱਡੀ ਦੇ ਵਿੱਚ ਪਰ ਕੈਸਟ ਕੈਸਟ ਹੀ ਹੈ ਵੀਡੀਓ ਵੀਡੀਓ ਹੀ ਹੈ ਜਿਹੜਾ ਉਦੋਂ 25-27 ਸਾਲ ਪਹਿਲਾਂ 28 ਸਾਲ 30 ਸਾਲ ਪਹਿਲਾਂ ਜਿਹੜਾ ਉਹ ਦੀਵਾਨ ਸੁਣਨ ਦਾ ਨਜ਼ਾਰਾ ਸੀ ਉਹ ਥੋੜ੍ਹਾ ਆ ਸਕਦਾ ਉਹ ਫੀਲ ਹੀ ਨਹੀਂ ਬਣਦੀ ਉੱਦਾਂ ਚੰਗਾ ਹੈ ਕਿ ਤੁਸੀਂ ਇੱਕ ਜੁੜਨ ਦਾ ਤਰੀਕਾ ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਇੰਟਰਨੈਟ ਹੈ ਯੂਟਿਊਬ ਦੇ ਉੱਤੇ ਆਪਾਂ ਵਿਚਾਰ ਸੁਣ ਲੈਂਦੇ ਹਾਂ ਗੱਲ ਸਮਝ ਆ ਜਾਂਦੀ ਹੈ ਨੁਕਤੇ ਵੀ ਸਮਝ ਆ ਜਾਂਦੇ ਹੈ ਸਭ ਕੁਝ ਸਮਝ ਆ ਜਾਂਦਾ ਪਰ ਇੱਕ ਵਿੱਚ ਸੰਗਤ ਵਿੱਚ ਜਾਣਾ ਇੱਕ ਬੈਠਣਾ ਇੱਕ ਫੀਲ ਕਰਨੀ ਉਸ ਮੂਵਮੈਂਟ ਨੂੰ ਇੰਜੋਏ ਕਰਨਾ ਮੰਨਣਾ ਉਹ ਗੱਲ ਹੀ ਕੁਝ ਵੱਖਰੀ ਹੁੰਦੀ ਹੈ ਕਈ ਵਾਰੀ ਕੀਰਤਨ ਦੇ ਵਿੱਚ ਇੰਨਾ ਜੋਸ਼ ਬਣ ਜਾਂਦਾ ਜਿਵੇਂ ਸੰਗਤ ਜਿਵੇਂ ਹੁਣ ਆਪਾਂ ਕੀਰਤਨ ਕਰਦੇ ਸੀ ਸਾਜ ਸੈੱਟ ਹੋਣ ਸਾਜੀ ਸੈੱਟ ਹੋਣ ਸਾਊਂਡ ਸੈੱਟ ਸਿਸਟਮ ਸੈੱਟ ਹੋਵੇ ਸਾਊਂਡ ਸਿਸਟਮ ਸੈੱਟ ਹੋਵੇ ਸਾਜ ਸੈੱਟ ਹੋਣ ਸਾਜੀ ਸੈੱਟ ਹੋਣ ਬੋਲਣ ਵਾਲੇ ਵੀ ਸੈੱਟ ਹੋਣ ਅਤੇ ਸਾਰਿਆਂ ਦਾ ਮਨ ਜੁੜਿਆ ਹੋਵੇ ਫੀਲ ਨਾਲ ਕੀਰਤਨ ਕਰਦੇ ਹੋਣ ਅਤੇ ਕੀਰਤਨ ਫੀਲ ਨਾਲ ਹੁੰਦਾ ਹੋਵੇ ਕੀਰਤਨ ਦੇ ਵਿੱਚ ਇੰਨਾ ਕਈ ਵਾਰੀ ਰਸ ਬਣ ਜਾਂਦਾ ਬੰਦਾ ਮਨ ਕਰਕੇ ਸਦਾ ਲਈ ਵੀ ਜੁੜ ਜਾਂਦਾ ਵੀ ਇੰਨਾ ਨਜ਼ਾਰਾ ਆ ਜਾਂਦਾ ਮਨ ਫਿਰ ਇਹ ਜੀ ਕਰਦਾ ਸਾਰੇ ਨਜ਼ਾਰਿਆਂ ਨਾਲੋਂ ਫਿੱਕੇ ਹੈ ਸਾਰੇ ਨਜ਼ਾਰੇ ਸਾਰੇ ਆਨੰਦ ਫਿੱਕੇ ਆ ਤਾਂ ਆਨੰਦ ਹੀ ਬੜਾ ਵੱਖਰਾ ਆਨੰਦ ਹੀ ਬੜਾ ਆਉਂਦਾ ਮੈਂ ਕਿੰਨੀ ਵਾਰੀ ਇਹ ਗੱਲ ਅੱਗੇ ਵੀ ਦੱਸੀ ਹੈ ਕਿ ਮੈਂ ਜਦੋਂ ਇਸ ਲਾਈਨ ਵਿੱਚ ਲੱਗਿਆ ਨਾ ਤਾਂ ਮੈਂ ਇੱਕ ਧਾਰਨਾ ਕਰਕੇ ਲੱਗਿਆ ਸੀ ਕਿੱਡੀ ਕੁ ਤੁਸੀਂ ਹਿਸਾਬ ਲਾ ਲਓ ਅਗਲਾ ਕਹਿੰਦਾ ਜ਼ਿੰਦਗੀ ਬਦਲੀ ਕਾਹਦੇ ਕਰਕੇ ਵੀ ਸਾਡੇ ਘਰ 'ਤੇ ਸ਼ਰਾਬ ਪੀਣ ਵਾਲੇ ਸੀ ਸਾਰੇ ਸਾਡੇ 'ਤੇ ਸਿੱਖੀ ਦਾ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਪਤਾ ਹੀ ਨਹੀਂ ਸੀ ਸਿੱਖੀ ਕੀ ਹੁੰਦੀ ਨੇੜੇ ਤੇੜੇ ਵੀ ਨਹੀਂ ਸੀ ਸਿੱਖੀ ਵਾਲੀ ਗੱਲ ਕੋਈ ਪਰ ਇੱਕ ਧਾਰਨਾ ਕਰਕੇ ਮੈਨੂੰ ਦੀਵਾਨ ਨਹੀਂ ਸਮਝ ਆ ਰਿਹਾ ਸੀ ਹੁਣ 12 ਸਾਲ ਦੀ ਉਮਰ 'ਚ ਦੀਵਾਨ 'ਤੇ ਸਮਝ ਨਹੀਂ ਆਉਂਦਾ ਧਾਰਨਾ ਹੀ ਆਈ ਦੀਵਾਨ 'ਤੇ ਪੱਲੇ ਹੀ ਨਹੀਂ ਪੈਂਦਾ ਸੀ ਸਾਰੇ ਦੀਵਾਨ ਦੀ ਗੱਲ ਹੀ ਸਮਝ ਨਹੀਂ ਪੈਂਦੀ ਸੀ ਵੀ ਕੀ ਕਹਿ ਰਹੇ ਕੀ ਗੱਲ ਹੋ ਰਹੀ ਕੀ ਬਾਤ ਹੋ ਰਹੀ ਬਸ ਇੰਨਾ ਪਤਾ ਲੱਗਿਆ ਮੈਂ ਦੀਵਾਨ 'ਚ ਬੈਠਾ ਅੱਗੇ ਸਾਜੀ ਬੈਠੇ ਸੀ ਜਿੱਥੇ ਉੱਥੇ ਪਿੱਛੇ ਬੈਠਾ ਤੇ ਮਹਾਂਪੁਰਖਾਂ ਨੇ ਹੌਲੀ ਹੌਲੀ ਸਰੀਰ ਉਹਨਾਂ ਦਾ ਢਿੱਲਾ ਸੀ ਜਾਂ ਪਤਾ ਨਹੀਂ ਕਿੱਦਾਂ ਉਦੋਂ ਉਹਨਾਂ ਨੇ ਧਾਰਨਾ ਗਾਈ ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਡਹਿ ਕਾਗ ਅਜੇ ਸੋ ਰੱਬ ਨਾ ਬੌੜਿਓ ਦੇਖ ਬੰਦੇ ਕੇ ਪਾਰ ਧਾਰਨਾ ਗਾਈ ਤਨ ਸੁੱਕ ਕੇ ਹੱਡਾਂ ਦਾ ਹੋ ਗਿਆ ਪਿੰਜਰਾ ਅਜੇ ਵੀ ਨਹੀਂ ਰੱਬ ਬੌੜਿਆ ਇਹ ਧਾਰਨਾ ਗਾਈ ਸਾਜੀ ਮੇਰੇ ਕੋਲ ਬੈਠੇ ਸੀ ਜਦੋਂ ਉਹਨਾਂ ਨੇ ਸਾਜ ਵਜਾਏ ਮਾਈਕ ਤੇ ਉਦੋਂ ਲੱਗਦੇ ਨਹੀਂ ਸੀ ਹੁੰਦੇ ਉੱਚੀ ਸਾਰੇ ਬੋਲਦੇ ਸੀ ਸੰਗਤ ਵੀ ਬੋਲੀ ਇੱਕ ਪਾਸੇ ਸਿੰਘ ਬੋਲਣ ਇੱਕ ਪਾਸੇ ਬੀਬੀਆਂ ਫਿਰ ਸਿੰਘ ਫਿਰ ਬੀਬੀਆਂ ਉਹ ਇੰਨਾ ਮਾਹੌਲ ਵਧੀਆ ਲੱਗਿਆ ਨਾ ਉਹ ਤੇ ਉਦਣ ਮਨ ਵਿੱਚ ਇਹ ਹੋਇਆ ਵੀ ਜੇ ਕਰਨਾ ਜ਼ਿੰਦਗੀ 'ਚ ਤਾਂ ਕੀਰਤਨ ਹੀ ਕਰਨਾ ਇੰਨਾ ਚੰਗਾ ਲੱਗਿਆ ਨਜ਼ਾਰਾ ਆ ਗਿਆ
ਇੰਨਾ ਹੀ ਪਤਾ ਸੀ ਵੀ ਸਵਾਦ ਬੜਾ ਆਇਆ, ਇਹ ਵੀ ਨਹੀਂ ਪਤਾ ਸੀ ਵੀ ਗੱਲ ਇਹਦਾ ਮੀਨਿੰਗ ਕੀ ਹੈ, ਇਹਦਾ ਅਰਥ ਕੀ ਹੈ। ਜਿਹੜੀ ਗੱਲ ਹੋ ਰਹੀ ਹੈ ਬਾਬੇ ਫਰੀਦ ਦੀ ਹੈ, ਕੀ ਇਹਦਾ ਅਰਥ ਹੈ, ਕੀ ਇਹਦਾ ਮੀਨਿੰਗ ਹੈ, ਬਸ ਇੰਨਾ ਹੀ ਪਤਾ ਲੱਗਾ ਸੀ ਵੀ ਇੱਕ ਧਾਰਨਾ। ਸਾਰੇ ਬੋਲਦੇ ਨੇ, ਗੂੰਜਾਂ ਪਾ ਦਿੱਤੀਆਂ ਜਦੋਂ ਮਗਰ ਸੰਗਤ ਬੋਲੀ, ਉਹ ਉਨਾ ਹੀ ਨਜ਼ਾਰਾ ਬਣਦਾ। ਉਹ ਇੱਕ ਐਸਾ ਰੰਗ ਵੱਜਿਆ, ਇੱਕ ਐਸਾ ਆਨੰਦ ਆਇਆ, ਇੱਕ ਐਸਾ ਸਵਾਦ ਆਇਆ। ਉਸਨੇ ਯੂ ਟਰਨ ਲੈ ਦਿੱਤਾ, ਜ਼ਿੰਦਗੀ ਦਾ ਮੋੜ ਹੀ ਬਦਲ ਗਿਆ। ਇੱਧਰ ਜਾਂਦੇ ਜਾਂਦੇ ਮੰਨ ਕੇ ਚੱਲੋ, ਮੇਰੇ ਮਨ 'ਚ ਹੁੰਦਾ ਸੀ ਪੜ੍ਹਨਾ ਬਹੁਤ ਹੈ, ਵੱਡਾ ਹੋ ਕੇ ਚੰਗਾ ਟੀਚਰ ਬਣਨਾ, ਪ੍ਰੋਫੈਸਰ ਬਣਨਾ, ਮੈਂ ਇੱਦਾਂ ਸੋਚਦਾ ਹੁੰਦਾ ਸੀ, ਮੈਂ ਬਹੁਤ ਪੜ੍ਹਾਈ ਕਰਨੀ। ਪੜ੍ਹਨ ਵਾਲੇ ਅੱਜ ਆ ਮੁੰਡੇ ਮੇਰੇ ਨਾਲ ਦੇ, ਮੇਰੇ ਪਿੰਡ ਦੇ ਮੇਰੇ ਨਾਲ ਪੜ੍ਹੇ ਹੈ, ਉਹ ਮੈਨੂੰ ਮਿਲਣ ਆਏ ਸੀ, ਪਿੰਡ ਦੇ ਕਲੱਬ ਸੀ, ਉਹ ਮੇਰੇ ਨਾਲ ਗੱਲਾਂ ਕਰਦੇ ਸੀ, ਕਹਿੰਦੇ ਤੁਸੀਂ ਤਿੰਨ ਜਣੇ ਹੀ ਜ਼ਿਆਦਾ ਪੜ੍ਹਦੇ ਹੁੰਦੇ ਸੀ, ਦੋ ਤਿੰਨ ਜਣੇ ਸੀ ਕਲਾਸ 'ਚ, ਅਸੀਂ ਬਹੁਤ ਕੰਪੀਟੀਸ਼ਨ ਕਰਦੇ, ਪੜ੍ਹਦੇ ਪੜ੍ਹਾਈ ਹੋਰ ਪੜ੍ਹੋ ਪੜ੍ਹੋ, ਫਸਟ ਆਈ ਕਲਾਸ 'ਚ। ਪਰ ਇੱਧਰ ਜਾਂਦੇ ਜਾਂਦੇ ਇੱਧਰ ਨੂੰ ਆ ਗਏ, ਇੱਕ ਪ੍ਰੋਫੈਸਰ ਬਣਦੇ ਬਣਦੇ ਇਸ ਲਾਈਨ 'ਚ ਆ ਗਏ। ਧਾਰਨਾ ਦੀ ਸਮਝ ਆਈ, ਫਿਰ ਸਾਖੀ ਦੀ ਸਮਝ ਆਈ, ਫਿਰ ਇਤਿਹਾਸ ਦੀ ਸਮਝ ਆਈ, ਫਿਰ ਗੁਰਬਾਣੀ ਦੀ ਸਮਝ ਆਈ, ਫਿਰ ਕਲਗੀਆਂ ਵਾਲੇ ਦੀ ਸਮਝ ਆਈ, ਫਿਰ ਅੰਮ੍ਰਿਤ ਦੀ ਸਮਝ ਆਈ, ਫਿਰ ਸਿੱਖੀ ਦੀ ਸਮਝ ਆਈ, ਫਿਰ ਰੱਬ ਦੀ ਸਮਝ ਆਈ, ਫਿਰ ਆਪਣੇ ਆਪ ਦੀ ਸਮਝ ਆਈ। ਆਪਣੇ ਤੋਂ ਯਾਤਰਾ ਸ਼ੁਰੂ ਕੀਤੀ, ਆਪਣੇ 'ਤੇ ਗਾ ਕੇ ਖਤਮ ਹੋ ਗਈ। ਜਿਹਨੂੰ ਮਰਜ਼ੀ ਸਮਝ ਲਓ, ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਮਝਿਆ ਤਾਂ ਫਿਰ ਤੁਸੀਂ ਕੀ ਸਮਝਿਆ। ਬੰਦੇ ਨੇ ਮਨ ਨੂੰ ਸਮਝਣਾ, ਸਭ ਤੋਂ ਵੱਡੀ ਚੀਜ਼ ਤੇ ਇਹ ਹੈ। ਹੁਣ ਜਿਵੇਂ ਆਪਾਂ ਪਾਤਸ਼ਾਹ ਦਾ ਬਚਨ ਪੜ੍ਹਦੇ ਹਾਂ, ਕਬੀਰ ਜੀ ਦਾ ਬਚਨ ਹੈ, ਹਰ ਕਾ ਬਲੋਭ ਨਾ ਬਲੋਵੋ ਮੇਰੇ ਭਾਈ, ਸਹਿਜ ਬਲੋਬੋ ਜੈਸੇ ਤੱਤ ਨਾ ਜਾਈ। ਇਹ ਸ਼ਬਦ ਨੂੰ ਸਮਝੋ, ਹੁਣ ਇਹ ਵੇਖੋ, ਧਿਆਨ ਨਾਲ ਸਮਝੋ, ਜੇ ਥੋੜ੍ਹਾ ਜਿਹਾ ਦਿਮਾਗ ਰੱਖਦੇ ਹੋ ਗੱਲ ਪੱਲੇ ਪੈਂਦੀ ਹੈ। ਕਹਿੰਦੇ ਰੱਬ ਨੂੰ, ਸਾਰੇ ਸਿਸਟਮ ਨੂੰ ਕਹਿੰਦੇ ਸਮਝੋ। ਬਲੋਵੋ ਹੁੰਦਾ ਰਿੜਕਣਾ, ਬਲੋਵਣਾ। ਕਬੀਰ ਜੀ ਕਹਿੰਦੇ ਹਨ ਰਿੜਕੋ, ਜਿਵੇਂ ਬੀਬੀਆਂ ਦੁੱਧ ਰਿੜਕਦੀਆਂ ਸੀ ਪੁਰਾਣੇ ਜ਼ਮਾਨੇ ਵਿੱਚ। ਅੱਜ ਕੱਲ੍ਹ ਤਾਂ ਦਹੀਂ ਮੁੱਲ ਲਿਆਓ, ਮੱਖਣ ਮੁੱਲ ਲਿਆਓ, ਦੁੱਧ ਮੁੱਲ ਲਿਆਓ, ਮਲਾਈ ਵੀ ਮੁੱਲ ਮਿਲ ਜਾਂਦੀ ਹੈ, ਪਨੀਰ ਮੁੱਲ ਲਿਆਓ। ਅੱਗੇ ਦੁੱਧ ਘਰ ਦਾ, ਮੱਖਣ ਘਰ ਦਾ, ਪਨੀਰ ਘਰ ਦਾ, ਘਿਓ ਘਰ ਦਾ, ਸਭ ਕੁਝ ਘਰ ਦਾ ਹੁੰਦਾ ਸੀ ਅਤੇ ਖਾਣ ਦਾ ਵੀ ਸਵਾਦ ਆਉਂਦਾ ਸੀ। ਅੱਜ ਕੱਲ੍ਹ ਤਾਂ ਹੈ ਹੀ ਨਹੀਂ ਸਿਸਟਮ, ਕਰਨ ਨੂੰ ਜੀ ਨਹੀਂ ਕਰਦਾ। ਦੁੱਧ ਹੈ ਭੱਜ ਕੇ ਮੁੱਲ ਲਿਓ, ਕਿਹੜਾ ਮੱਝ ਰੱਖੇ, ਮੱਖਣ ਉਹ ਵੀ ਮੁੱਲ ਲਿਓ। ਹੁਣ ਮੁੱਲ ਦਾ ਇੱਦਾਂ ਮੰਨ ਕੇ ਚੱਲੋ ਵੀ ਸਾਡੇ ਇੱਥੇ ਇੰਡੀਆ ਦੇ ਵਿੱਚ 80 ਕਰੋੜ ਲੀਟਰ ਦੁੱਧ ਚਾਹੀਦਾ ਰੋਜ਼, 80 ਕਰੋੜ ਲੀਟਰ ਤੋਂ ਵੱਧ ਦੁੱਧ ਚਾਹੀਦਾ ਰੋਜ਼, ਅਤੇ ਪੈਦਾ ਤਾਂ 35,000 ਕਰੋੜ ਹੀ ਹੋ ਰਿਹਾ, ਚਾਹੀਦਾ 80,000 ਕਰੋੜ ਹੈ। ਅਤੇ ਸਾਰੇ ਦੁੱਧ ਪੀ ਵੀ ਰਹੇ ਨੇ, ਚਾਹ ਵੀ ਪੀ ਰਹੇ ਨੇ, ਮੱਖਣ ਵੀ ਖਾ ਰਹੇ ਨੇ, ਮਠਿਆਈਆਂ ਵੀ ਖਾ ਰਹੇ ਨੇ, ਅਤੇ ਇਹਦਾ ਮਤਲਬ ਸੋਚ ਕੇ ਵੇਖੋ ਵੀ ਕੀ ਖਾਂਦੇ ਹੋਣਗੇ, ਕੀ ਚੱਲਦਾ ਹੋਣਾ, ਕੀ ਖਵਾਇਆ ਜਾ ਰਿਹਾ। ਦੁੱਧ ਤਾਂ ਉਨਾ ਕੀ ਹੈ, ਸਾਰਾ ਕੁਛ ਹੈ ਤੇ ਉਨਾ ਹੀ ਹੈ,
ਤਾਂ ਕਰਕੇ ਹਰ ਚੀਜ਼ ਜਿਹੜੀ ਸੀ ਨਾ ਉਹ ਘਰ ਦੀ ਹੁੰਦੀ ਸੀ ਤੇ ਬੀਬੀਆਂ ਦੁੱਧ ਰਿੜਕਦੀਆਂ ਸੀ ਤੇ ਜੇ ਕਾਲ ਕਰੋਗੇ ਨਾ ਦੁੱਧ ਰਿੜਕਣਾ ਹੁੰਦਾ ਸੀ ਸਹਿਜ ਨਾਲ ਜੇ ਕਾਲ ਕਰੋ ਸਪੀਡ ਨਾਲ ਕਰੋਗੇ ਤੇ ਖਿਲਰ ਜਾਂਦਾ ਸੀ ਸਾਰਾ ਕੁਝ ਘੁਲ ਜਾਂਦਾ ਸੀ ਮੱਖਣ ਨਹੀਂ ਸੀ ਨਿਕਲਦਾ ਮੱਖਣ ਕੱਢਣਾ ਹਰ ਬੀਬੀ ਨੂੰ ਨਹੀਂ ਆਉਂਦਾ ਜੇ ਅੱਜ ਦੀ ਬੀਬੀ ਤੁਸੀਂ ਕੋਈ ਅੱਜ ਜਿਹੜੀ ਵੀ ਦੁੱਧ ਨਹੀਂ ਮੱਖਣ ਰਿੜਕਿਆ ਉਹਨੂੰ ਤਾਂ ਇਹ ਨਹੀਂ ਪਤਾ ਲੱਗਦਾ ਠੰਡਾ ਪਾਣੀ ਪਾਉਣਾ ਕਿ ਤੱਤਾ ਪਾਉਣਾ ਕਦੇ ਤੱਤਾ ਵੀ ਪਾਉਣਾ ਪੈਂਦਾ ਕਦੇ ਠੰਡਾ ਵੀ ਪਾਉਣਾ ਪੈਂਦਾ ਨਹੀਂ ਤਾਂ ਮੱਖਣ ਘੁਲ ਜਾਂਦਾ ਹਰ ਇੱਕ ਨੂੰ ਤਾਂ ਮੱਖਣ ਵੀ ਨਹੀਂ ਕੱਢਣਾ ਆਉਂਦਾ ਹਰੇਕ ਨੂੰ ਨਹੀਂ ਆਉਂਦਾ ਉਹਦੀ ਸਪੀਡ ਕਿੰਨੀ ਰੱਖਣੀ ਹੁੰਦੀ ਹੈ ਕਿੰਨੀ ਹੌਲੀ ਹੌਲੀ ਰਿੜਕਣਾ ਹੁੰਦਾ ਸਾਰਾ ਬੀਬੀਆਂ ਨੂੰ ਹਿਸਾਬ ਕਿਤਾਬ ਹੁੰਦਾ ਸੀ ਤੇ ਕਬੀਰ ਜੀ ਕਹਿੰਦੇ ਨੇ ਹਰੀ ਨੂੰ ਵੀ ਰਿੜਕੋ ਭਲਾ ਰਿੜਕਣਾ ਕਿੱਥੇ ਹੈ ਕਹਿੰਦੇ ਰੱਬ ਨੂੰ ਰਿੜਕੋ ਉਹਨੂੰ ਸਮਝੋ ਤੇ ਰਿੜਕਣਾ ਕਿੱਥੇ ਹੈ ਕਹਿੰਦੇ ਆਹ ਮਧਾਣੀ ਹੈ ਇਹਦੇ ਵਿੱਚ ਪੈਣੀ ਹੈ ਚਾਟੀ ਆਹ ਹੈ ਸਰੀਰ ਇਹਦੇ ਵਿੱਚ ਰਿੜਕਿਆ ਜਾਂਦਾ ਹੈ ਬਾਹਰ ਨਹੀਂ ਕਿਤੇ ਰਿੜਕਿਆ ਜਾਣਾ ਤੇਰੇ ਅੰਦਰ ਰਿੜਕਿਆ ਜਾਣਾ ਲਓ ਇੱਕ ਵਾਰ ਸੁਣ ਲੈਂਦੇ ਹਾਂ ਫਿਰ ਸਮਝ ਆ ਜਾਏਗੀ ਹਾਂਜੀ ਸਨਕ ਸਨੰਦ ਅੰਤ ਨਹੀਂ ਪਾਇਆ ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ ਸਨਕ ਸਨੰਦ ਬ੍ਰਹਮਾ ਦੇ ਪੁੱਤਰ ਮੰਨੇ ਜਾਂਦੇ ਹਿੰਦੂ ਮਥਿਓਲੋਜੀ ਵਿੱਚ ਕਹਿੰਦੇ ਇਹਨਾਂ ਨੇ ਅੰਤ ਨਹੀਂ ਪਾਇਆ ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ ਪੜ੍ਹਾਈਆਂ ਕਰ ਲਈਆਂ ਕਹਿੰਦੇ ਵੇਦ ਰਚੇ ਪਰ ਬ੍ਰਹਮੇ ਨੇ ਵੀ ਕਹਿੰਦੇ ਅੰਤ ਨਹੀਂ ਪਾਇਆ ਸਵਾਦ ਨਹੀਂ ਆਇਆ ਅਸਲ ਵਿੱਚ ਕਰਨਾ ਕੀ ਸੀ ਆ ਸਮਝੋ ਹਾਂ ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ ਹਰੀ ਨੂੰ ਸਮਝੋ ਆਹਿਸਤਾ ਆਹਿਸਤਾ ਹੌਲੀ ਹੌਲੀ ਇਹ ਕਾਲ ਦਾ ਵਿਸ਼ਾ ਨਹੀਂ ਇਹ ਹੌਲੀ ਹੌਲੀ ਕਰਨ ਵਾਲਾ ਕੰਮ ਹੈ ਇਹ ਕਾਲੀ ਨਹੀਂ ਹੋਣਾ ਹੌਲੀ ਹੌਲੀ ਹੋਣਾ ਜਰਾ ਕੁ ਡਿਲੇ ਘਟਾਇਓ ਇਹ ਹੌਲੀ ਹੌਲੀ ਕਰਨ ਵਾਲਾ ਕੰਮ ਹੈ ਕਾਲੀ ਦਾ ਕੰਮ ਨਹੀਂ ਕਿਰਪਾ ਕਰਕੇ ਨੋਟ ਕਰਿਓ ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ ਸਹਿਜ ਬਲੋਵੋ ਜੈਸੇ ਤੱਤ ਨਾ ਜਾਈ ਉਹ ਹੌਲੀ ਹੌਲੀ ਰਿੜਕੀ ਕਿਤੇ ਮੱਖਣ ਹੀ ਨਾ ਨਿਕਲੇ ਕਾਲ ਨਾ ਕਰੀ ਇਹ ਕਾਲ ਦਾ ਕੰਮ ਨਹੀਂ ਕਿਵੇਂ ਕਰਨਾ ਹੈ ਜੀ ਹਾਂਜੀ ਤਨ ਕਰ ਮਟਕੀ ਮਨ ਮਾਹੇ ਬਿਲੋਈ ਇਸ ਮਟਕੀ ਮੈਂ ਸ਼ਬਦ ਸੰਜੋਈ ਸਰੀਰ ਨੂੰ ਬਣਾ ਲੈ ਮਟਕੀ ਤੇ ਆਪਣੇ ਮਨ ਨੂੰ ਬਣਾ ਲੈ ਮਧਾਣੀ ਆਪਣੇ ਮਨ ਨੂੰ ਭਟਕਣ ਤੋਂ ਬਚਾ ਮਧਾਣੀ ਬਣ ਗਿਆ ਸਰੀਰ ਨੂੰ ਟਿਕਾ ਦੇ ਇਹ ਚਾਟੀ ਬਣ ਗਿਆ ਮਨ ਬਣ ਗਿਆ ਮਧਾਣੀ ਇਸ ਮਟਕੀ ਮਹਿ ਸ਼ਬਦ ਸੰਜੋਈ ਕਹਿੰਦੇ ਜਾਗ ਲੱਗਦਾ ਹੈ ਬੀਬੀਆਂ ਜਾਗ ਲਾਉਂਦੀਆਂ ਕਹਿੰਦੇ ਤੂੰ ਸ਼ਬਦ ਦਾ ਜਾਗ ਲਾ ਸ਼ਬਦ ਦਾ ਗਿਆਨ ਦਾ ਜਾਗ ਲਾ ਗਿਆਨ ਦੇ ਨਾਲ ਹੌਲੀ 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 ਫਿਰ ਉਹ ਤੇਰੇ ਸਮਝ ਚ ਆਏਗਾ ਨੁਕਤਾ ਅੱਗੇ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ ਆਸੂ ਆ ਸਮਝਿਓ ਹਰ ਕਾ ਬਲੋਵਨਾ ਮਨ ਕਾ ਵਿਚਾਰਾ ਕਹਿੰਦੇ ਰੱਬ ਨੂੰ ਰਿੜਕਣ ਦਾ ਮਤਲਬ ਪਰਮਾਤਮਾ ਨੂੰ ਸਮਝਣ ਦਾ ਮਤਲਬ ਅਸਲ ਵਿੱਚ ਮਨ ਨੂੰ ਵਿਚਾਰਨਾ ਹੁੰਦਾ ਹੈ ਮੈਂ ਫਿਰ ਸਮਝਾਉਣਾ ਕਰ ਹਰੀ ਨੂੰ ਵਿਚਾਰਨਾ ਅਸਲ 'ਚ ਮਨ ਨੂੰ ਵਿਚਾਰਨਾ ਕਿਉਂਕਿ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ
ਤੁਹਾਡੇ ਕੋਲ ਇੱਕੋ ਹੀ ਚੀਜ਼ ਹੈ ਜਿਹਨੂੰ ਤੁਸੀਂ ਸਮਝ ਸਕਦੇ ਹੋ, ਤੁਸੀਂ ਤੇ ਸਰੀਰ ਨੂੰ ਵੀ ਨਹੀਂ ਸਮਝ ਸਕਦੇ। ਆਪਾਂ ਸਰੀਰ ਨੂੰ ਨਹੀਂ ਸਮਝ ਸਕਦੇ ਵੀ ਇਹਦੇ 'ਚ ਕੈਂਸਰ ਪੈਦਾ ਹੋ ਗਿਆ, ਉਹ ਤੇ ਮਸ਼ੀਨਾਂ 'ਚ ਆਉਂਦਾ ਹੈ। ਆਹ ਮੇਰੀ ਉਂਗਲੀ ਹੈ, ਉਂਗਲੀ ਦੇ ਵਿੱਚ ਅੰਦਰ ਕੋਈ ਇਨਫੈਕਸ਼ਨ ਪੈਦਾ ਹੋ ਜਾਏ, ਦਰਦ ਤੇ ਹੋ ਸਕਦਾ ਪਰ ਮੈਨੂੰ ਸਮਝ ਨਹੀਂ ਆ ਸਕਦੀ, ਮੈਂ ਸਰੀਰ ਨੂੰ ਵੀ ਜਾਣ ਨਹੀਂ ਸਕਦਾ। ਇਹਨੂੰ ਖੋਲ੍ਹਣ ਦਾ ਕੰਮ ਡਾਕਟਰ ਕਰਨਗੇ, ਇਹਨੂੰ ਚੀਰ ਫਾੜ ਕਰਨ ਦਾ ਕੰਮ ਡਾਕਟਰ ਕਰਨਗੇ, ਮੈਂ ਸਰੀਰ ਬਾਰੇ ਵੀ ਨਹੀਂ ਜਾਣ ਸਕਦਾ। ਰੱਬ ਨੂੰ ਕੀ ਸਮਝ ਲੂੰਗਾ, ਤਾਂ ਸਾਰੇ ਪਾਸੇ ਪਸਰਿਆ ਹੋਇਆ। ਇੱਕੋ ਚੀਜ਼ ਨੂੰ ਮੈਂ ਸਮਝ ਸਕਦਾ, ਉਹ ਹੈ ਮੇਰਾ ਮਨ, ਮੇਰੇ ਵਿਚਾਰ। ਵਿਚਾਰ ਨੇ ਜਿਹੜੇ ਮੇਰੇ, ਮਨ ਹੈ ਜਿਹੜਾ ਮੇਰਾ। ਤੇ ਹਰੀ ਨੂੰ ਸਮਝਣਾ ਕੀ ਹੈ? ਮਨ ਕਾ ਵਿਚਾਰਾ। ਜਿਹੜਾ ਬੰਦਾ ਕਵੇ ਮੈਂ ਰੱਬ ਨੂੰ ਸਮਝਣਾ ਹੈ, ਅਸਲ 'ਚ ਆਪਣੇ ਮਨ ਨੂੰ ਸਮਝਣ ਲੱਗੇ, ਬਾਕੀ ਤੇ ਸਮਝ ਆਉਣ ਵਾਲਾ ਹੈ ਹੀ ਨਹੀਂ। ਮਨ ਨੂੰ ਸਮਝ ਆਪਣੇ। ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਆਪਣੇ ਮਨ ਨੂੰ ਵਿਚਾਰੋ, ਆਪਣੇ ਮਨ ਨੂੰ ਸਮਝੋ, ਕਿੱਥੇ ਕਿੱਥੇ ਕੀ ਕੀ ਪ੍ਰੋਬਲਮ ਹੈ। ਜਿਵੇਂ ਸਰੀਰ ਨੂੰ ਸਮਝਦੇ ਹਾਂ ਵੀ ਮੇਰੀ ਆਹ ਇੱਥੇ ਫੈਟ ਵੱਧ ਗਈ, ਇੱਥੇ ਮੇਰਾ ਪੇਟ ਵੱਧ ਗਿਆ, ਆਹ ਚੀਜ਼ ਘਟਾਉਣ ਵਾਲੀ ਹੈ, ਆਹ ਕਰਨ ਵਾਲੀ ਹੈ, ਕਹਿੰਦੇ ਆਪਣੇ ਮਨ ਨੂੰ ਹੌਲੀ ਹੌਲੀ ਸਮਝ। ਇਹਨੂੰ ਜਿੱਥੇ ਜਿੱਥੇ ਜਿਹੜੀ ਜਿਹੜੀ ਪ੍ਰੋਬਲਮ ਹੈ, ਜਿਹੜੀ ਜਿਹੜੀ ਪ੍ਰੋਬਲਮ ਠੀਕ ਹੋਣ ਵਾਲੀ ਹੈ, ਉਹਨੂੰ ਠੀਕ ਕਰ। ਹਰ ਕਾ ਵਿਚਾਰ, ਹਰ ਕਾ ਬਲੋਵਨਾ ਮਨ ਕਾ ਵਿਚਾਰ। ਆਪਣੇ ਮਨ ਨੂੰ ਵਿਚਾਰੋ, ਆਪਣੇ ਮਨ ਨੂੰ ਸਮਝੋ, ਅੰਦਰ ਕਿੰਨੀ ਕੁ ਗੰਦਗੀ ਪੈ ਗਈ, ਕਿੰਨਾ ਕੁ ਖਲਾਰਾ ਪੈ ਗਿਆ, ਕਿੰਨੀ ਕੁ ਮੈਲ ਪੈ ਗਈ, ਆਪਣੇ ਆਪ ਨੂੰ ਸਮਝੋ। ਇਹੀ ਹਰੀ ਨੂੰ ਸਮਝਣਾ ਹੁੰਦਾ। ਮੈਂ ਰੱਬ ਨੂੰ ਲੱਭਣਾ ਹੈ, ਮੈਂ ਰੱਬ ਨੂੰ ਸਮਝਣਾ, ਮਨ ਨੂੰ ਸਮਝ, ਇਹ ਉਹਦਾ ਹੀ ਰੂਪ ਹੈ। ਹੁਣ ਤੂੰ ਸਰੀਰ ਨੂੰ ਸਮਝਣਾ, ਤੂੰ ਇੱਕ ਬੂੰਦ ਨੂੰ ਸਮਝ। ਇੱਕ ਹੁਣ ਡਾਕਟਰ ਕਿੰਨਾ ਕੁ ਬਲੱਡ ਲੈਂਦੇ ਆ, ਥੋੜ੍ਹਾ ਜਿਹਾ ਬਲੱਡ ਲੈ ਕੇ ਤੁਹਾਨੂੰ ਦੱਸ ਦਿੰਦੇ ਤੇਰੇ ਸਾਰੇ ਸਰੀਰ ਵਿੱਚ ਆਹ ਕੁਛ ਹੈ, ਕੋਲੈਸਟਰੋਲ ਇੰਨਾ, ਯੂਰਿਕ ਐਸਿਡ ਇੰਨਾ, TG ਇੰਨਾ, ਤੇਰੇ ਅੰਦਰ ਆ ਆ ਪ੍ਰੋਬਲਮਾਂ ਨੇ। ਸਾਰੇ ਸਰੀਰ ਨੂੰ ਨਹੀਂ ਸਮਝਣਾ, ਥੋੜ੍ਹੇ ਜੇ ਬਲੱਡ ਨੂੰ ਸਮਝ ਲੈਣਾ ਹੈ। ਤੂੰ ਕਵੇਂ ਸਾਰਾ ਹੀ ਬਲੱਡ ਚੈੱਕ ਕਰਾਉਣਾ, ਸਾਰਾ ਬਲੱਡ ਆਪੇ ਹੀ ਚੈੱਕ ਹੋ ਜੂ, ਤੂੰ ਦੋ ਬੂੰਦਾਂ ਦੇ ਦੇ ਡਾਕਟਰ ਨੂੰ, ਤੂੰ ਇੱਕ ਬੂੰਦ ਦੇ ਦੇ, ਸਾਰਾ ਤਾਂ ਉਹਨੇ ਆਪੇ ਹੀ ਚੈੱਕ ਕਰ ਲੈਣਾ। ਜੋ ਤੇਰੇ ਇੱਕ ਬੂੰਦ ਤੋਂ ਹੀ ਪਤਾ ਲੱਗ ਜਾਣਾ ਤੇਰੇ ਸਾਰੇ ਸਰੀਰ 'ਚ ਕੀ ਕੁਛ ਹੈ, ਉਹਨੇ ਆਈਡੀਆ ਲਾ ਲੈਣਾ। ਇੱਦਾਂ ਹੀ ਕਹਿੰਦੇ ਰੱਬ ਸਮਝ ਆ ਜਾਣਾ, ਮਨ ਸਮਝ ਲੈ, ਇਹ ਵੀ ਤਾਂ ਉਹਦਾ ਹੀ ਰੂਪ ਹੈ। ਤੂੰ ਮਨ ਨੂੰ ਸਮਝ। ਮੈਂ ਰੱਬ ਸਮਝਣ ਤੁਰਿਆ, ਮਨ ਸਮਝ। ਦੁਨੀਆਂ ਨੂੰ ਠੀਕ ਨਾ ਕਰ, ਦੁਨੀਆ ਧੁੰਦਲੀ ਹੈ, ਦੁਨੀਆ ਮਾੜੀ ਹੈ, ਦੁਨੀਆ ਐਂ ਐਨਕ ਦਾ ਐਨਕ ਲਿਬੜੀ ਹੈ, ਐਨਕ ਸਾਫ਼ ਕਰ, ਇਹ ਧੁੰਦਲੀ ਹੈ। ਤੇਰੀਆਂ ਅੱਖਾਂ 'ਤੇ ਮੋਤੀਆ ਆਇਆ, ਮੋਤੀਆ ਠੀਕ ਕਰਾ। ਜਦੋਂ ਤੇਰਾ ਮੋਤੀਆ ਠੀਕ ਹੋ ਗਿਆ, ਤੈਨੂੰ ਸਾਰਾ ਕੁਝ ਸੋਹਣਾ ਸੋਹਣਾ ਲੱਗਣ ਲੱਗ ਜਾਣਾ। ਜਿਹੜੇ ਬੰਦਿਆਂ ਨੂੰ ਸੰਸਾਰ ਭੈੜਾ ਭੈੜਾ ਲੱਗਦਾ, ਉਹਨਾਂ ਨੂੰ ਸੰਸਾਰ ਸੋਹਣਾ ਲੱਗਣ ਲੱਗ ਜਾਂਦਾ ਜਿੱਦਣ ਉਹ ਆਪ ਸੋਹਣੇ ਬਣ ਜਾਂਦੇ ਆ। ਜਿਹੜੇ ਕਹਿੰਦੇ ਦੁਨੀਆਂ ਬਹੁਤ ਭੈੜੀ ਹੈ, ਦੁਨੀਆਂ 'ਤੇ ਵੱਢਣ ਜੋਗੀ ਹੈ, ਲੋਕ 'ਤੇ ਐਂ ਨੇ, ਦੁਨੀਆਂ 'ਤੇ ਐਂ ਹੈ, ਇਹ ਆਪ ਇਹੋ ਜਿਹੇ ਨੇ। ਆਪਣੇ ਅੰਦਰ ਨਫ਼ਰਤ ਨਹੀਂ, ਪਿਆਰ ਬੀਜੋ। ਆਪਣੀ ਐਨਕ ਠੀਕ ਕਰੋ, ਆਪਣੇ ਲੈਂਜ ਠੀਕ ਕਰ ਲੈ, ਆਪਣਾ ਮੋਤੀਆ ਠੀਕ ਕਰ ਲੈ, ਬਸ ਆਪਣੇ ਆਪ ਨੂੰ ਸਵਾਰਨ ਦੀ ਕੋਸ਼ਿਸ਼ ਕਰੋ। ਇਹਦੇ 'ਚ ਕੋਈ ਸ਼ੱਕ ਨਹੀਂ, ਮਾੜੀ ਮੋਟੀ ਪ੍ਰੋਬਲਮ ਦੁਨੀਆਂ ਦੇ ਵਿੱਚ ਹੈਗੀ ਹੈ, ਪਰ ਨਜ਼ਰੀਆ ਇੱਦਾਂ ਦਾ ਬਣਾ ਕੇ ਜੇ ਚੱਲਾਂਗੇ ਸਾਰੀ ਦੁਨੀਆ ਮਾੜੀ ਹੈ, ਫਿਰ ਜ਼ਿੰਦਗੀ ਜਿਉਣ ਦਾ ਸਵਾਦ ਨਹੀਂ ਆਉਣਾ।
ਐਦਾਂ ਸਮਝਾਉਣਾ ਪੈਣਾ ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਕਹਿੰਦੇ ਮੇਰੇ ਰੱਬ ਦਾ ਇਹਦੇ ਵਿੱਚ ਵਾਸਾ ਹੀ ਹੈ, ਦਰਖਤ 'ਚ ਵੀ ਵਾਸਾ ਹੈ, ਹਵਾ 'ਚ ਵੀ ਵਾਸਾ ਹੈ, ਦਰਿਆਵਾਂ 'ਚ ਵੀ ਵਾਸਾ ਹੈ। ਐਦਾਂ ਐਦਾਂ ਦਾ ਨਜ਼ਰੀਆ ਬਣਾ ਕੇ ਦੁਨੀਆਂ ਵਿੱਚ ਚੱਲ, ਦੁਨੀਆਂ ਨੂੰ ਵੇਖ, ਸੰਸਾਰ ਨੂੰ ਵੇਖ, ਆਨੰਦ ਆ ਜਾਏਗਾ। ਇਸ ਕਰਕੇ ਹਰ ਕਾ ਬਲੋਵਨਾ ਮਨ ਕਾ ਵਿਚਾਰਾ, ਗੁਰਪ੍ਰਸਾਦ ਪਾਵੈ ਅੰਮ੍ਰਿਤ ਤਾਰਾ। ਕਹਿੰਦੇ ਫਿਰ ਅੰਮ੍ਰਿਤ ਵਰਗਾ ਸਵਾਦ ਐ ਨਾ, ਜਿਹੜੀ ਜ਼ਿੰਦਗੀ ਅੱਜ ਜ਼ਹਿਰ ਵਰਗੀ ਹੈ ਉਹੀ ਜ਼ਿੰਦਗੀ ਅੰਮ੍ਰਿਤ ਵਰਗੀ ਸਵਾਦ ਲਈ ਬਣ ਜਾਏਗੀ। ਜਿਹੜਾ ਅੰਮ੍ਰਿਤ ਪੀਣਾ ਹੁੰਦਾ ਨਾ, ਗੁਰਬਾਣੀ 'ਚ ਵਾਰ ਵਾਰ ਆਉਂਦਾ ਵੀ ਮਨਾ ਤੂੰ ਅੰਮ੍ਰਿਤ ਪੀ, ਮਨਾ ਤੂੰ ਅੰਮ੍ਰਿਤ। ਅੰਮ੍ਰਿਤ ਵਰਗਾ ਜੀਵਨ, ਮਾੜਾ ਜੀਵਨ ਜ਼ਹਿਰ ਵਰਗਾ ਜੀਵਨ, ਚੰਗਾ ਜੀਵਨ ਅੰਮ੍ਰਿਤ ਵਰਗਾ ਜੀਵਨ। ਜਿਹੜਾ ਬੰਦਾ ਖੁਸ਼ੀ ਨਾਲ ਆਨੰਦ ਨਾਲ ਜ਼ਿੰਦਗੀ ਜੀ ਰਿਹਾ, ਇਹਦਾ ਜ਼ਿੰਦਗੀ ਕਿੱਡੀ ਮਿੱਠੀ ਮਿੱਠੀ ਅੰਮ੍ਰਿਤ ਵਰਗੀ। ਅਤੇ ਇੱਕ ਬੰਦੇ ਦੀ ਜ਼ਿੰਦਗੀ ਜ਼ਹਿਰੀਲੀ, ਇੱਕ ਬੰਦਾ ਕਹੇ ਮੈਂ ਅੰਮ੍ਰਿਤ ਛਕਿਆ, ਪੰਜ ਪਿਆਰਿਆਂ ਸਾਹਮਣੇ ਗਿਆ ਸੀ, ਮੈਂ ਮਿੱਠਾ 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 ਅੰਮ੍ਰਿਤ ਛਕਿਆ। ਪਰ ਜੇ ਜ਼ਿੰਦਗੀ ਜ਼ਹਿਰੀਲੀ ਹੈ ਨਾ ਤੁਹਾਡੀ, ਤਾਂ ਤੁਸੀਂ ਕੋਈ ਅੰਮ੍ਰਿਤ ਨਹੀਂ ਛਕਿਆ, ਕਿਸੇ ਨੇ ਨਹੀਂ ਛਕਿਆ। ਅੰਮ੍ਰਿਤ ਛੱਕ ਕੇ ਜ਼ਹਿਰ ਹੈ ਤੇਰੇ 'ਚ, ਫਿਰ ਤੂੰ ਨਹੀਂ ਛਕਿਆ। ਅੰਮ੍ਰਿਤ ਵਰਗਾ ਜੀਵਨ ਹੁੰਦਾ ਮਿੱਠਾ ਸਵਾਦਲਾ, ਖੁਸ਼ ਖੁਸ਼ ਚੜ੍ਹਦੀ ਕਲਾ ਵਾਲਾ। ਹੁਣ ਤੁਹਾਡੇ 'ਚ ਕਈ ਕਹਿਣਗੇ ਭਾਈ ਸਾਹਿਬ ਕਿੱਥੇ ਖੁਸ਼ ਰਿਹਾ ਜਾਂਦਾ ਹੈ, ਸੱਸਾਂ ਕਿਤੇ ਖੁਸ਼ ਰਹਿਣ ਦਿੰਦੀਆਂ, ਕਈਆਂ ਨੇ ਕਹਿਣਾ ਨੂੰਹਾਂ ਕਿਤੇ ਖੁਸ਼ ਰਹਿਣ ਦਿੰਦੀਆਂ, ਕਿਸੇ ਨੇ ਕਹਿਣਾ ਕਰਜ਼ੇ ਕਿਤੇ ਖੁਸ਼ ਰਹਿਣ ਦਿੰਦੇ ਆ। ਤੁਹਾਨੂੰ ਕੀ ਪਤਾ ਕਿੰਨੇ ਪੰਗੇ ਹੁੰਦੇ ਨੇ। ਜੇ ਤੁਸੀਂ ਸਾਡੇ ਨਾਲ ਆ ਜਾਓ, ਸਾਡੀਆਂ ਗੱਲਾਂ ਸੁਣੋਗੇ, ਸਾਡੇ ਕੋਲ ਵੀ ਪੰਗੇ ਬਥੇਰੇ ਆ। ਮੈਂ ਅੱਗੇ ਵੀ ਕਿਹਾ ਸੀ ਵੀ ਜੇ ਸਾਡੇ ਕੋਲ ਸੱਸ ਨਹੀਂ ਤਾਂ ਧੁੰਮੇ ਵਰਗੇ ਕਿਹੜਾ ਥੋੜੇ ਆ, ਹੋਰ ਕੁਛ ਹੋਰ ਪ੍ਰੋਬਲਮਾਂ ਥੋੜੀਆਂ ਹੁੰਦੀਆਂ। ਤੇਰੇ ਕੋਲ ਤੇਰੀਆਂ ਪ੍ਰੋਬਲਮ ਹੈ, ਸਾਡੇ ਕੋਲ ਸਾਡੀਆਂ, ਮੇਰੇ ਮਸਲੇ ਸਾਡੇ ਆਪਣੇ ਮਸਲੇ ਹੈ। ਕੋਈ ਕਵੇ ਮੇਰੇ ਕੋਲ ਸਕੂਟਰੀ ਹੈ, ਤੈਨੂੰ ਕੀ ਪਤਾ ਇਹ 'ਚ ਤੇਲ ਕਿਵੇਂ ਪੈਂਦਾ। ਗੱਲਾਂ ਕਵੇ ਮੇਰੇ ਕੋਲ ਗੱਡੀ 'ਚ ਜ਼ਿਆਦਾ ਪੈਣਾ, ਮੈਨੂੰ ਜ਼ਿਆਦਾ ਟੈਨਸ਼ਨ ਹੈ। ਹੁਣ ਮੈਨੂੰ ਕਹਿੰਦਾ ਬਾਬਾ ਭਾਈ ਸਾਹਿਬ ਬਿੱਲ ਭਰਨੇ ਕਿਤੇ ਸੌਖੇ ਪਏ ਆ। ਮੈਂ ਕਿਹਾ ਕਿੰਨਾ ਬਿੱਲ ਆਉਂਦਾ, ਕਹਿੰਦਾ 2000। ਮੈਂ ਕਿਹਾ ਸਾਡਾ 6 ਲੱਖ ਆਉਂਦਾ, ਅਸੀਂ ਨਹੀਂ ਭਰਨਾ, ਮੈਨੂੰ ਨਹੀਂ ਫਿਕਰ, ਤੇਰਾ ਫਿਕਰ ਇੰਨਾ, ਮੇਰਾ ਫਿਕਰ ਇੰਨਾ। ਫਿਕਰ ਤਾਂ ਸਭ ਨੂੰ ਹੁੰਦੇ ਹੈ, ਪ੍ਰੋਬਲਮਾਂ ਸਭ ਨੂੰ ਹੁੰਦੀਆਂ, ਪ੍ਰੋਬਲਮਾਂ ਨੂੰ ਲੈਣਾ ਕਿਵੇਂ ਹੈ ਤੁਸੀਂ। ਹੁਣ ਇੱਥੇ ਕਈਆਂ ਨੂੰ ਭੁੱਖ ਲੱਗੀ ਹੋ ਸਕਦੀ ਹੈ, ਵੀ ਰੋਟੀ ਸਵੇਰੇ 6 ਵਜੇ 7 ਵਜੇ ਖਾਧੀ ਸੀ, ਹੁਣ ਬਹੁਤ ਭੁੱਖ ਲੱਗੀ, ਖੋਹ ਪੈਂਦੀ ਹੈ, ਇੱਕ ਐਂ ਬੈਠਾ ਵੀ ਚੱਲ ਖਾ ਹੀ ਲੈਣੀ, ਘੰਟਾ ਠਹਿਰ ਕੇ ਖਾ ਲੈਂਦੇ, ਇੱਕ ਹਾਏ ਓਏ ਰੋਟੀ ਕਦੋਂ ਮਿਲੂ, ਭੁੱਖ ਬਾਹਲੀ ਲੱਗੀ, ਇੱਕ ਐਂ ਕਰੀ ਜਾਂਦਾ। ਭੁੱਖ ਦੋ ਨੂੰ ਲੱਗੀ ਹੈ, ਇੱਕ ਨੂੰ ਪਰਵਾਹ ਹੀ ਨਹੀਂ, ਇੱਕ ਮਰੀ ਜਾਂਦਾ ਇੱਥੇ ਬੈਠਾ, ਇੱਕ ਕਾਹਲਾ ਪਈ ਜਾਂਦਾ, ਲੱਤ 'ਚ ਦਰਦ ਇੱਥੇ ਕਿਸੇ ਦੇ ਬੈਠੇ 'ਤੇ ਚੌਂਕੜਾ ਮਾਰ ਕੇ ਕਿਸੇ ਦੇ ਵੀ ਹੋ ਸਕਦਾ। ਇੱਕ ਦੇ ਦਰਦ ਹੋ ਰਿਹਾ, ਉਹ ਕਹਿੰਦਾ ਚੱਲ ਕੋਈ ਨਹੀਂ, ਧਿਆਨ ਉਹ ਇੱਧਰ ਨੂੰ ਰੱਖਦਾ, ਉਹਦਾ ਦਰਦ ਦੁਰਦਾਂ ਨੂੰ ਪਤਾ ਹੀ ਨਹੀਂ ਲੱਗਦਾ। ਅਤੇ ਇੱਕ ਉਹ ਹੈ ਹਾਏ ਮਰ ਗਏ, ਕਦੋਂ ਭੋਗ ਪਊ ਯਾਰ, ਲੱਤ ਸੁੰਨੀ ਸੁੱਤੀ ਸੁੱਤੀ ਪਈ ਹੈ, ਬੁਰਾ। ਉਹ ਇੱਕ ਐਂ ਕਰੀ ਜਾਂਦਾ। ਬੰਦੇ ਬੰਦੇ ਦੇ ਦਰਦ ਮੰਨਣ ਮੰਨਣ ਵਿੱਚ ਫਰਕ ਹੈ, ਦਰਦ ਸਭ ਨੂੰ ਹੁੰਦੇ ਹੈ ਪਰ ਦਰਦ ਮੰਨਣ ਵਿੱਚ ਫਰਕ ਹੁੰਦਾ। ਤਕਲੀਫਾਂ ਸਭ ਨੂੰ ਹੁੰਦੀਆਂ ਹੈ, ਤਕਲੀਫਾਂ ਮੰਨਣ ਵਿੱਚ ਫਰਕ ਹੁੰਦਾ ਭਰਾਵੋ, ਹਰ ਇੱਕ ਦੀ ਜ਼ਿੰਦਗੀ ਵਿੱਚ ਹੁੰਦਾ ਹੈ, ਪਰ ਤੁਸੀਂ ਮੰਨਦੇ ਕਿਵੇਂ ਹੈ। ਇੱਕ ਜ਼ਿੰਦਗੀ 'ਚ ਖੁਸ਼ ਰਹਿੰਦੇ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ, ਆਪਣੇ ਆਪ ਨੂੰ ਕਾਇਮ ਰੱਖਦੇ ਆ, ਕੋਈ ਨਹੀਂ ਐਂ ਚੱਲਦਾ ਸਭ ਕੁਛ।
ਇੱਕ ਹਰ ਵੇਲੇ ਰੀ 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 ਜਦੋਂ ਮਰਜ਼ੀ ਪੁੱਛ ਲਓ ਰੀ ਰੀ ਕਰੀ ਜਾਣਾ, ਸਾਰੀ ਜ਼ਿੰਦਗੀ ਰੀ ਰੀ ਕਰਦਿਆਂ ਦੀ ਲੰਘ ਜਾਂਦੀ। ਅੰਮ੍ਰਿਤ ਧਾਰਾ ਕੀ ਹੁੰਦਾ ਜੀ? ਗੁਰਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਅੰਮ੍ਰਿਤ ਵਰਗਾ ਕੀ ਹੁੰਦਾ ਜੀ? ਜੀਵਨ। ਜਿਹੜਾ ਬੰਦਾ ਖੁਸ਼ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ, ਇਹਦਾ ਅੰਮ੍ਰਿਤ ਵਰਗਾ ਜੀਵਨ ਹੈ। ਅਤੇ ਜਿਹੜਾ ਹਰ ਵੇਲੇ ਸੜਿਆ ਰਹਿੰਦਾ, ਦੁਖੀ ਰਹਿੰਦਾ, ਇਹਦਾ ਜ਼ਹਿਰੀਲਾ ਜੀਵਨ ਹੈ, ਜ਼ਹਿਰ ਵਰਗਾ ਜੀਵਨ ਹੈ ਇਹਦਾ। ਅੰਮ੍ਰਿਤ ਪੀ ਕੇ ਜੇ ਤੇਰਾ ਅੰਮ੍ਰਿਤ ਵਰਗਾ ਜੀਵਨ ਨਾ ਬਣਿਆ ਤਾਂ ਤੇਰਾ ਅੰਮ੍ਰਿਤ ਪੀਤੇ ਦਾ ਕੀ ਫਾਇਦਾ? ਤੂੰ ਜ਼ਹਿਰ ਦਾ ਤਾਂ ਉਵੇਂ ਹੀ ਭਰਿਆ ਪਿਆ। ਮੈਂ ਵੱਢ ਦੇਣਾ, ਮੈਂ ਮਾਰ ਦੇਣਾ, ਮੈਂ ਖਤਮ ਕਰ ਦੇਣਾ, ਐਂ ਕਿਵੇਂ ਬੋਲ ਗਿਆ, ਐਂ ਕਿਵੇਂ ਕਹਿ ਗਿਆ, ਐਂ ਕਰ ਦਿਆਂਗੇ, ਆਹ ਕਰ ਦਿਆਂਗੇ, ਤੂੰ ਤਾਂ ਜ਼ਹਿਰ ਦਾ ਭਰਿਆ ਪਿਆ। ਤੂੰ ਕੀ ਅੰਮ੍ਰਿਤ ਛਕਿਆ? ਜ਼ਹਿਰ ਨੂੰ ਖਤਮ ਕਰੋ, ਮਿੱਠੇ ਹੋ, ਅੰਮ੍ਰਿਤ ਵਰਗਾ ਜੀਵਨ ਬਣਾਓ, ਪਿਆਰਾ ਜੀਵਨ ਬਣਾਓ। ਤੈਨੂੰ ਨਾ ਅੰਮ੍ਰਿਤ ਵਾਲਾ ਰਸ ਬਣਿਆ ਹੀ ਰਹੇ। ਤੂੰ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਵਰਗੀ ਬਾਣੀ ਪੜ੍ਹਦਾ ਸੀ, ਫਿਰ ਮਿੱਠਾ ਮਿੱਠਾ ਜੀਵਨ ਤੇਰਾ ਚਾਹੀਦਾ ਸੀ। ਸਾਰੀ ਜ਼ਿੰਦਗੀ ਬੜੀ ਪਿਆਰੀ ਪਿਆਰੀ ਹੋਣੀ ਚਾਹੀਦੀ ਸੀ। ਪਰ ਜੇ ਅੰਦਰ ਦੀਆਂ ਜ਼ਹਿਰਾਂ ਨਾ ਮਾਰੀਆਂ ਫਿਰ ਕੋਈ ਫਾਇਦਾ ਨਾ ਹੋਇਆ। ਗੁਰਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਅੰਮ੍ਰਿਤ ਦੀ ਧਾਰ ਮਿਲ ਗਈ, ਅੰਮ੍ਰਿਤ ਧਾਰਾ ਮਿਲ ਗਈ। ਜਿਨ੍ਹਾਂ ਦੇ ਘਰਾਂ ਦੇ ਨੇੜੇ ਵੱਡੇ ਵੱਡੇ ਝਰਨੇ ਹੁੰਦੇ ਨੇ, ਰੋਜ਼ ਜਾ ਕੇ ਝਰਨਿਆਂ ਥੱਲੇ ਨਹਾਉਂਦੇ ਆ, ਧਾਰਾਂ ਐਸੀ ਧਾਰਾ ਵਹਿ ਰਹੀ ਹੈ। ਕਹਿੰਦੇ ਕਈਆਂ ਦੀ ਜ਼ਿੰਦਗੀ 'ਚ ਅੰਮ੍ਰਿਤ ਦੀ ਧਾਰਾ ਵਹਿ ਰਹੀ ਹੁੰਦੀ ਹੈ, ਅੰਮ੍ਰਿਤ ਦੀ ਧਾਰਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਜ਼ਿੰਦਗੀ 'ਚੋਂ ਅੰਮ੍ਰਿਤ ਦੀ ਧਾਰਾ ਵਹਿ ਰਹੀ ਹੈ, ਤਵੀ ਦੇ ਉੱਤੇ ਬਹਿ ਕੇ ਵੀ ਨਜ਼ਾਰੇ 'ਚ ਬੈਠੇ। ਮਹਾਰਾਜ ਸੇਕ ਨਹੀਂ ਲੱਗਦਾ, ਕਹਿੰਦੇ ਆਨੰਦ ਬੜਾ ਰਿਹਾ, ਕੋਈ ਫਰਕ ਨਹੀਂ। ਗੁਰੂ ਗੋਬਿੰਦ ਸਿੰਘ ਜੀ ਕੰਡਿਆਂ 'ਤੇ ਤਕਲੀਫ ਨਹੀਂ, ਕਹਿੰਦੇ ਫਰਕ ਹੀ ਨਹੀਂ ਕੋਈ। ਗੁਰਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਆਪਣੇ ਆਪ 'ਚ ਸਵਾਦ ਹੈ, ਆਪਣੇ ਆਪ 'ਚ ਆਨੰਦ ਹੈ। ਤਾਂ ਕਰਕੇ ਆਨੰਦ, ਸੁੱਖ, ਸ਼ਾਂਤੀ, ਅੰਮ੍ਰਿਤ ਇਹ ਤੁਹਾਡੇ ਅੰਦਰ ਹੈ। ਜੇ ਨਹੀਂ, ਅਮਰੀਕਾ ਜਾ ਕੇ ਵੀ ਬੁਰਾ ਹਾਲ ਹੈ, ਜੇ ਜਾਚ ਹੈ ਤਾਂ ਛੱਪਰੀਆਂ 'ਚ ਵੀ ਲੋਕ ਰਾਜੇ ਨੇ। ਮੈਂ ਨਾ ਥੋੜ੍ਹੇ ਦਿਨ ਪਹਿਲਾਂ, ਆ ਮੇਰੀਆਂ ਭੈਣਾਂ ਇੱਥੇ ਬੈਠੀਆਂ, ਕੁਝ ਦਿਨ ਪਹਿਲਾਂ ਮੈਂ ਇੱਥੇ ਪਰਿਵਾਰ ਆਇਆ ਅਮਰੀਕਾ ਤੋਂ, ਮੇਰੇ ਕੋਲ ਬੈਠੇ ਉਹਨਾਂ ਦੇ, ਹੁਣ ਮੈਂ ਜਾਂਦਾ ਉਹਨਾਂ ਮਿਲਦਾ ਵੀ ਹਾਂ, ਅਤੇ ਮੈਂ ਉੱਥੇ ਬੈਠੇ ਬੈਠੇ ਨੇ, ਮੈਂ ਕਿਹਾ ਇਹਨਾਂ ਨੂੰ ਲਿਆਓ ਛਕਾਓ ਕੁਛ ਨਾ ਕੁਛ। ਮਠਿਆਈਆਂ ਪਈਆਂ ਸੀ, ਉਹ ਦੇ ਦਿੱਤੀਆਂ, ਉਹ ਪਨੀਰ ਪਨੂਰ ਇੱਥੋਂ ਆ ਸਾਹਮਣੇ ਹਵੇਲੀ ਵਾਲੇ ਦੀਆਂ ਗਏ, ਉੱਥੋਂ ਲੈ ਜਾਂਦੀਆਂ ਪਲੇਟਾਂ ਪਲੂਟਾਂ ਭਰ ਕੇ ਵੀ ਆਹ ਵੀ ਖਵਾਓ, ਆਹ ਵੀ ਛਕੋ, ਆਹ ਵੀ ਛਕੋ, ਸਭ ਨੂੰ ਦਿੱਤਾ। ਉਹ ਇੱਦਾਂ ਮੇਰੇ ਕੋਲ ਉੱਥੇ ਕਲਗੀਧਰ ਹਾਲ 'ਚ ਹੀ ਸਾਰੇ ਬੈਠੇ, ਅਮਰੀਕਾ ਤੋਂ ਆਏ ਅਤੇ ਉਹ ਇੱਦਾਂ ਖਾ ਰਹੇ ਸਾਰੇ, ਅਤੇ ਬਾਹਰੋਂ ਆਏ ਸਾਰੇ ਕੰਮਾਂ ਵਾਲੇ, ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਪ੍ਰੋਪਰਟੀਆਂ। ਮੈਨੂੰ ਸਿੰਘਾਂ ਦੱਸਿਆ, ਕਹਿੰਦੇ ਸੇਵਾ ਕਰਨ ਵਾਲੀਆਂ ਮਾਈਆਂ ਆਈਆਂ, ਇੱਧਰੋਂ ਕਿਸੇ ਪਿੰਡੋਂ ਸੀ, ਲਸੋਈ ਵੱਲੋਂ, ਇੱਧਰੋਂ ਮਲੌਦ ਇਲਾਕੇ 'ਚ, ਅਤੇ ਕਹਿੰਦੇ ਜੀ ਤੁਸੀਂ ਭਾਈ ਸਾਹਿਬ ਮਾੜਾ ਜਿਹਾ ਮਿਲ ਲਓ। ਉਹ ਵੀ ਜਾਣਾ ਉਹਨਾਂ ਨੇ ਘਰੋਂ ਘਰੀ ਜਾਣਾ ਕੰਮ 'ਤੇ, ਇੱਥੇ ਆਈਆਂ ਸੇਵਾ ਕਰਨ। ਮੈਂ ਕਿਹਾ ਅੱਛਾ ਚਲੋ, ਮੈਂ ਗਿਆ ਅਤੇ ਮੈਂ ਦੋ ਡੱਬੇ ਪਏ ਸੀ ਮਠਿਆਈ ਦੇ, ਮੈਂ ਲੈ ਗਿਆ ਚੁੱਕ ਕੇ, ਮੈਂ ਕਿਹਾ ਲਿਓ ਵਰਤਾ ਦਿਓ, ਅਤੇ ਮੈਂ ਮਾਈਆਂ ਨੂੰ ਦੋ ਦੋ ਲੱਡੂ ਦਿੱਤੇ। ਹੋਰ ਮਾਤਾ ਠੀਕ ਹੈ? ਬਾਬਾ ਜੀ ਬਾਹਲੇ ਠੀਕ ਆ, ਤੁਹਾਨੂੰ ਵੇਖ ਕੇ ਚਾਹ ਚੜ੍ਹ ਗਿਆ, ਖੁਸ਼ੀ ਹੋ ਗਈ। ਐਂ
ਮੈਂ ਕਹਿੰਦਾ ਦੋ ਦੋ ਲੱਡੂ ਇਹਨੇ ਨਾਲ ਹੀ ਮਸਤ ਤੇ ਚਾਹ ਬੀਬੀ ਰੋਟੀ ਰੋਟੀ ਖਾ ਕੇ ਜਾਵਾਂਗੇ ਚਾਹ ਵੀ ਪੀਵਾਂਗੇ ਸਾਰਾ ਕੁਛ ਕਰਾਂਗੇ ਐਂ ਮਤਲਬ ਸਾਰੀਆਂ ਹੀ ਉਹ ਦਸ ਜਣੀਆਂ ਐਂ ਸਹੇਲੀਆਂ ਪੂਰੀਆਂ ਨਾਲੇ ਸੇਵਾ ਨਾਲੇ ਚੁਗਲੀਆਂ ਪੂਰਾ ਨਜ਼ਾਰਾ ਆ ਰਿਹਾ ਸੇਵਾ ਵੀ ਨਾਲੇ ਲੰਗਰ ਪਕਾ ਲਿਆ ਨਾਲੇ ਉੱਧਰ ਕੰਮ ਕਰ ਲਿਆ ਨਾਲੇ ਆਪਦੇ ਦੁੱਖ ਸੁੱਖ ਫੋਲ ਲਏ ਢਿੱਡ ਢੁੱਡ ਫੋਲ ਲਿਆ ਇੱਕੋ ਆ ਜਿਹੜਾ ਥ੍ਰੀ ਵੀਲਰ ਜਿਹਾ ਹੁੰਦਾ ਟੈਂਪੂ ਜਿਹਾ ਥ੍ਰੀ ਵੀਲਰ ਸੀ ਉਹਦੇ 'ਤੇ ਬਹਿ ਕੇ ਆਈਆਂ ਟੌਰ ਨਾਲ ਆਪਦਾ ਘਰੇ ਗਈਆਂ ਉਹ ਦੋ ਦੋ ਲੱਡੂ ਮੈਂ ਦਿੱਤੇ ਅਤੇ ਉਹ ਤਾਂ ਐਂ ਖਿੜੇ ਚਿਹਰੇ ਸੱਚੇ ਮੈਂ ਅੰਦਰ ਆਇਆ ਮੈਂ ਸਾਰਿਆਂ ਕੰਨੀ ਮੈਂ ਮੁੰਡਿਆਂ ਆਪਣਿਆਂ ਨੂੰ ਮੈਂ ਉਹ ਜਦੋਂ ਮੈਂ ਉਹਨਾਂ ਨੂੰ ਫੇਰ ਵੇਖਿਆ ਅਮਰੀਕਾ ਤੋਂ ਆਇਆਂ ਨੂੰ ਹੋ ਹੋ ਕੋਈ ਐਂ ਬੈਠਾ ਕੋਈ ਐਂ ਇਹ ਪਨੀਰ ਖਾ ਕੇ ਬੈਠੇ ਉਹ ਲੱਡੂ ਹੀ ਖਵਾਏ ਉਹਨਾਂ ਦੋ ਹੀ ਦਿੱਤੇ ਸਿਰਫ ਦੋ ਦੋ ਅਤੇ ਉਹ ਇਹ ਮੈਂ ਕਿਹਾ ਮੱਛਾ ਉਹ ਹੋ ਲੱਤ ਕਦੇ ਐਂ ਕਰ ਲਿਆ ਕਰ ਹਾਏ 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 ਲੱਤ ਉਹ ਬੀਬੀਆਂ ਮਤਲਬ ਪਤਾ ਨਹੀਂ ਕਿਹੜੇ ਹਿਸਾਬ ਨਾਲ ਇੰਨਾ ਮੇਕਅਪ ਵੀ ਲਾਇਆ ਹੋਇਆ ਇੰਨਾ ਸਾਰਾ ਕੁਛ ਐਡੇ ਐਡੇ ਪਰਸ ਬਰਬਰੀ ਦੇ ਫੜੇ ਹੋਏ ਮਹਿੰਗੇ ਪਰਸ ਦੋ ਦੋ ਲੱਖ ਦਾ ਇੱਕ ਇੱਕ ਪਰਸ ਹੱਥ 'ਚ ਦੋ ਲੱਖ ਦਾ ਉਹ ਸਾਰੀਆਂ ਬੀਬੀਆਂ ਦੋ ਲੱਖ ਦੇ ਟੈਂਪੂ 'ਤੇ ਬਹਿ ਕੇ ਆਈਆਂ ਸੀ ਉਹ ਵਿਚਾਰੀਆਂ ਸਾਰੀਆਂ ਜਿਹੜੀਆਂ ਪਿੰਡੋਂ ਆਈਆਂ ਅਤੇ ਉਹ ਬਸ ਮੈਂ ਉਹਨਾਂ ਨੂੰ ਮੈਂ ਕਿਹਾ ਮੈਂ ਮੈਂ ਘੰਟਾ ਡੇਢ ਘੰਟਾ ਲਾ ਦਿੱਤਾ ਡੇਢ ਘੰਟਾ ਉੱਥੇ ਇੱਕ ਮਿੰਟ ਮੈਂ ਮਸਾਂ ਗਿਆ ਇੱਕ ਮਿੰਟ ਨਿਹਾਲ ਆਹ ਹਾ ਬਸ ਬਾਬੇ ਤੈਨੂੰ ਦੇਖ ਲਿਆ ਨਾ ਬਸ ਠੀਕ ਹੈ ਸਾਰਾ ਕੁਛ ਭੁੱਖ ਮਰ ਗਈ ਸਾਡੀ ਐਂ ਸੀ ਅਤੇ ਮੈਨੂੰ ਫਿਰ ਇਹ ਸਮਝ ਨਾ ਆਵੇ ਵੀ ਇਹ ਯਾਰ ਆਹ ਨਿੱਕੇ ਨਿੱਕੇ ਪਿੰਡਾਂ 'ਚ ਰਹਿਣ ਵਾਲੇ ਖੁਸ਼ ਹੈ ਕਿ ਅਮਰੀਕਾ 'ਚ ਰਹਿਣ ਵਾਲੇ ਖੁਸ਼ ਆਹ ਖੁਸ਼ੀ ਹੈ ਇੰਨੀ ਉਹ ਇੰਨਾ ਖੁਸ਼ ਖੁਸ਼ ਉਹਨਾਂ ਨੂੰ ਫਿਰ ਮੈਂ ਸੋਚਿਆ ਮੈਂ ਕਿਹਾ ਰੱਬ ਆਸਰੇ ਇੰਡੀਆ ਚੱਲੀ ਜਾਂਦਾ ਹੈ ਸੱਚੀ ਗੱਲ ਹੈ ਐਂ ਬਸ ਕਰਕੇ ਕਦੇ ਇੱਥੇ ਘੁੰਮ ਲੈ ਐਂ ਕਰ ਲੈ ਕਦੇ ਉੱਥੇ ਮੱਥਾ ਟੇਕਿਆ ਕਦੇ ਮੱਸਿਆ 'ਤੇ ਨਾ ਆਇਆ ਕਦੇ ਆਹ ਕਰਿਆ ਇਹੀ ਇੰਜੋਏਮੈਂਟ ਹੈ ਇਹਨਾਂ ਦੀ ਇਹਨੇ ਨਾਲ ਹੀ ਹਫ਼ਤੇ ਬਾਅਦ ਨਿਕਲੋ ਘਰੋਂ ਤਿਆਰ ਤਿਉਰ ਹੁਣ ਇੱਥੇ ਕਈ ਮਾਈਆਂ ਆਈਆਂ ਉੱਦਾਂ ਘਰ ਵਾਲੇ ਨੇ ਆਉਣ ਨਹੀਂ ਦੇਣਾ ਕਹਿੰਦੇ ਮੈਂ ਪਰਮੇਸ਼ਰ ਦੁਆਰ ਜਾਇਆ ਵਾਂ ਦੀਵਾਨ ਸੁਣਿਆ ਵਾਂ ਉਹ ਕਹਿੰਦੇ ਸੁਣਿਆ ਇੱਥੇ ਭਾਵੇਂ ਸੁਣੇ ਨਾ ਸੁਣੇ ਪਰ ਘਰੋਂ ਤਾਂ ਬੰਦਾ ਨਿਕਲਿਆ ਇੱਥੇ ਰੋਟੀ ਪਾਣੀ ਖਾ ਲਿਆ ਮਾੜਾ ਮੋਟਾ ਘੁੰਮ ਫਿਰ ਲਿਆ ਜਿੰਨਾ ਕੁ ਸੁਣਿਆ ਸੁਣਿਆ ਪਰ ਮੈਂ ਹਿਸਾਬ ਲਾਇਆ ਵੀ ਆਨੰਦ ਤਾਂ ਬੰਦੇ ਦੇ ਮਨ ਦਾ ਹੈ ਸਾਰਾ ਕੁਛ ਬੰਦੇ ਦੇ ਮਨ ਦਾ ਹੈ ਮਨ ਨੂੰ ਸਮਝਾ ਲਓ ਇੰਡੀਆ 'ਚ ਰਹਿ ਕੇ ਸਮਝਾ ਲਓ ਨਾ ਸਮਝਾਓ ਅਮਰੀਕਾ 'ਚ ਰਹਿ ਕੇ ਵੀ ਦੁਖੀ ਹੈ ਉੱਥੇ ਵੀ ਤਾਂ ਨਜ਼ਾਰਾ ਆਉਣਾ ਜੇ ਮਨ 'ਚ ਸਿਆਣਾ ਹੋਇਆ ਅਕਲ ਹੋਈ ਦਿਮਾਗ ਕੰਮ ਕਰਦਾ ਹੋਇਆ ਨਹੀਂ ਤਾਂ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਲੋਕਾਂ ਨੂੰ ਵੇਖਿਆ ਨਰਕ ਭੋਗਦੇ ਆ ਵੱਡਾ ਬੰਦਾ ਵੱਡੀਆਂ ਚੀਜ਼ਾਂ ਨਾਲ ਵੀ ਖੁਸ਼ ਨਹੀਂ ਹੁੰਦਾ ਛੋਟਾ ਬੰਦਾ ਛੋਟੀ ਜਿਹੀ ਖੁਸ਼ੀ ਨਾਲ ਖੁਸ਼ ਹੋ ਜਾਂਦਾ ਗਰੀਬ ਬੰਦਾ ਲੱਡੂ ਨਾਲ ਖੁਸ਼ ਹੋ ਜਾਂਦਾ ਅਮੀਰ ਬੰਦਾ ਲੱਡੂਆਂ ਦੀ ਦੁਕਾਨ ਨਾਲ ਵੀ ਖੁਸ਼ ਨਹੀਂ ਹੁੰਦਾ ਉਹਨੂੰ ਕਹਿ ਦਿਓ ਲੱਡੂਆਂ ਅਮੀਰ ਬੰਦਾ ਹੋਵੇ ਬਹੁਤ ਵੱਡਾ ਬੰਦਾ ਹੋਵੇ ਉਹਨੂੰ ਕਹਿ ਦਿਓ ਆਹ ਦੁਕਾਨ ਤੇਰੀ ਉਹ ਕਹਿ ਕੀ ਕਰਨੀ ਇਹ ਸਾਂਭਣੀ ਪਊ ਕੀ ਇਹ ਉਹਨੂੰ ਕੋਈ ਮਤਲਬ ਨਹੀਂ ਅਤੇ ਗਰੀਬ ਬੰਦੇ ਨੂੰ ਤਾਂ ਇੱਕ ਲੱਡੂ ਦੇ ਦਿਓ ਛੋਟੇ ਬੰਦੇ ਦੀਆਂ ਖੁਸ਼ੀਆਂ ਵੀ ਛੋਟੀਆਂ ਛੋਟੀਆਂ ਹੁੰਦੀਆਂ
ਤਾਂ ਕਹਿੰਦੇ ਵੱਡੇ ਵੱਡੇ ਜੋ ਦਿਸ ਹੈ ਲੋਕ ਤਿੰਨ ਕੋ ਵਿਆਪੈ ਚਿੰਤਾ ਰੋਗ। ਤੈਨੂੰ ਲੱਗਦਾ ਬੰਦਾ ਵੱਡਾ, ਕਹਿੰਦੇ ਚਿੰਤਾ ਵੀ ਓਡੀ ਹੋਈ ਹੈ ਜਿੱਡਾ ਸਿਰ ਓਡੀ ਪੀੜ, ਜਿੱਡਾ ਸਿਰ ਹੁੰਦਾ ਪੀੜ ਵੀ ਫਿਰ ਓਡੀ ਹੋਈ ਹੁੰਦੀ ਹੈ ਨਾ। ਚਿਪ ਜਾਂਦੇ ਭੇਜੋ ਕੋਈ ਪ੍ਰੋਬਲਮ ਨਹੀਂ, ਪਰ ਜੇ ਸੋਚ ਨਾ ਬਦਲੀ ਤੂੰ ਸੋਚ ਉੱਥੇ ਹੀ ਰੱਖ ਲਈ ਫਾਇਦਾ ਨਹੀਂ ਹੋਣਾ। ਥਾਂ ਬਦਲ ਕੇ ਕੁਛ ਨਹੀਂ ਹੁੰਦਾ, ਮਨ ਬਦਲਣੇ ਪੈਂਦੇ ਹੈ, ਸੋਚ ਬਦਲਣੀ ਪੈਂਦੀ ਹੈ, ਅਕਲ ਬਦਲ ਜਿਹੜੀ ਪਹਿਲਾਂ ਚੱਕੀ ਫਿਰਦਾ ਨਵੀਂ ਲਿਆ ਸੋਚ ਬਦਲ। ਜਿਸ ਬੰਦੇ ਦੀ ਸੋਚ ਨਾ ਬਦਲੀ ਉਹਨੇ ਥਾਂ ਬਦਲ ਲਈ ਕੁਛ ਨਹੀਂ ਹੁੰਦਾ, ਜਗ੍ਹਾ ਬਦਲਣ ਨਾਲ ਕੁਛ ਨਹੀਂ ਹੁੰਦਾ, ਦੇਸ਼ ਬਦਲਣ ਨਾਲ। ਆਪਾਂ ਕਿੰਨੀ ਵਾਰੀ ਪੜ੍ਹਦੇ ਸੀ ਕਹਿੰਦੇ ਹੇਮਿਆ ਤੇਰੀ ਛੱਪਰੀ 'ਚ ਸਵਾਦ ਬਹੁਤ ਆਉਂਦਾ ਹੈ। ਮਹਾਰਾਜ ਕਹਿੰਦੇ ਮਹਾਰਾਜ ਉਹ ਹੇਮਾ ਕਹਿੰਦਾ ਮੇਰੀ ਛੱਪਰੀ 'ਚ ਜੀ ਲਾ ਲਿਆ, ਸਾਰਾ ਦਿਹਾੜੀ ਕੱਟ ਲਈ, ਇੱਥੇ ਆ ਕੇ ਬੈਠੇ ਉੱਠਣ ਨੂੰ ਜੀ ਨਹੀਂ ਕਰਦਾ। ਕਹਿੰਦੇ ਤੇਰੇ ਮਨ 'ਚ ਪਿਆਰ ਪ੍ਰੇਮ, ਪਿਆਰ ਵਾਲੇ ਬੰਦੇ ਕੋਲ। ਵੈਸੇ ਹੀ ਮੈਂ ਅਮਰੀਕਾ ਪਿੱਛੇ ਗਿਆ, ਹੋ ਗਿਆ ਡੇਢ ਕੁ ਸਾਲ, ਸਾਡਾ ਪੁਰਾਣਾ ਬੰਦਾ ਇੱਕ ਮਿਲ ਪਿਆ ਮੈਨੂੰ 20-22-25 ਸਾਲ ਪਹਿਲਾਂ ਵਾਲਾ, ਅਤੇ ਉਹ ਇੱਦਾਂ ਹੀ ਪੁਰਾਣਾ ਜਿਹਾ ਘਰ ਜਿਹਾ ਕਿਰਾਏ 'ਤੇ ਰਹਿੰਦੇ ਆ, ਬੁਰਾ ਹਾਲ, ਛੋਟਾ ਜਿਹਾ ਘਰ ਨਿਕਾਹ ਜਿਹਾ, ਅਤੇ ਮੈਂ ਅੱਗੇ ਜਾਣਾ ਸੀ, ਮੈਨੂੰ ਕਹਿੰਦਾ ਮੈਂ ਇੱਥੇ ਹੀ ਹਾਂ ਅਤੇ ਲੰਘਦੇ ਹੋ ਜਿਓ। ਮੈਂ ਕਿਹਾ ਮੈਂ ਆਊਂ, ਅਤੇ ਮੈਂ ਗਿਆ, ਉਹਦੀ ਘਰ ਵਾਲੀ, ਉਹਦਾ ਬੱਚਾ ਮੁੰਡਾ ਸਾਰੇ, ਅਤੇ ਅਸੀਂ ਬਹਿ ਗਏ ਅਤੇ 5-6 ਘੰਟੇ ਮੈਨੂੰ ਉੱਥੇ ਬੈਠੇ ਨੂੰ ਲੰਘ ਗਏ। ਉਹ ਸਾਰੇ ਮੈਨੂੰ ਕਹਿਣ ਜੀ ਗੱਡੀਆਂ ਬਾਹਰ ਖੜੀਆਂ, ਬੰਦੇ ਖੜ੍ਹੇ ਆ, ਆਪਾਂ ਉੱਥੇ ਜਾਣਾ। ਮੈਂ ਕਿਹਾ ਜੀ ਇੱਥੇ ਲੱਗਦਾ ਕੀ ਕਰੀਏ? ਕਹਿੰਦੇ ਜੀ ਕਿਉਂ ਲੱਗਦਾ? ਮੈਂ ਕਿਹਾ ਇਹ ਬੰਦਾ ਪੁਰਾਣਾ ਵੀ ਹੈ ਅਤੇ ਇਹਦੇ ਨਾਲ ਮੇਰਾ ਪਿਆਰ ਬਹੁਤ ਰਿਹਾ। ਆ ਜਿਹੜੀ ਬੇਬੇ ਰੋਟੀ ਹੈ ਇਹਦੇ ਹੱਥੋਂ ਕਿੰਨੀ ਵਾਰੀ ਮੈਂ ਰੋਟੀ ਖਾਧੀ, ਕਿੰਨੀ ਵਾਰੀ ਮੈਂ ਇਹਦੇ ਹੱਥੋਂ ਪ੍ਰਸ਼ਾਦਾ ਛਕਿਆ, ਮਸਾਂ ਇਹਨਾਂ ਨੂੰ ਉਹ ਪਿਆਰ ਨੇ ਬੰਨ੍ਹ ਕੇ ਬਿਠਾ ਦਿੱਤਾ ਉੱਥੇ। ਜਿੱਥੇ ਪਿਆਰ ਹੋਵੇ ਉੱਥੇ ਜੀ ਲੱਗਦਾ, ਨਹੀਂ ਤਾਂ ਮਹਿਲਾਂ 'ਚ ਜੀ ਨਹੀਂ ਲੱਗਦਾ, ਵੱਡੇ ਵੱਡੇ ਘਰਾਂ 'ਚ ਜੀ ਨਹੀਂ ਲੱਗਦਾ। ਅਤੇ ਮੈਂ ਫਿਰ ਸੋਚਦਾ ਸੀ ਹੇਮੇ ਵਰਗਿਆਂ ਦੀ ਤਾਂ ਗੱਲ ਹੀ ਵੱਖਰੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੁਹਾਡਾ ਵੀ ਦਿਲ ਲੱਗੇਗਾ ਉੱਥੇ ਜਿੱਥੇ ਪਿਆਰ ਹੈ। ਤੁਹਾਡੇ ਭੈਣ ਭਰਾ ਰਿਸ਼ਤੇਦਾਰ ਹੋਣ, ਗਰੀਬ ਹੋਣ, ਤੁਹਾਨੂੰ ਫੋਨ ਕਰਨ, ਤੁਸੀਂ ਭੱਜੇ ਜਾਂਦੇ, ਤੁਸੀਂ 4 ਦਿਨ ਲਾਉਨੇ ਉੱਥੇ। ਅਤੇ ਜਿਹੜੇ ਫੁਕਰੀਆਂ ਮਾਰਨ ਵਾਲੇ ਹੋਣ, ਆ ਵੇਖੋ ਸਾਡੇ ਐਂ ਹੈ, ਸਾਡੇ ਆਹ, ਤੁਹਾਡਾ ਜੀ ਥੋੜ੍ਹਾ ਕਰਦਾ ਉੱਥੇ ਜਾਣ ਨੂੰ। ਪਰ ਜਿਹੜਾ ਕੋਈ ਰਿਸ਼ਤੇਦਾਰ ਚੰਗਾ ਹੋਵੇ, ਪਿਆਰ ਕਰਨ ਵਾਲਾ ਹੋਵੇ, ਉੱਥੇ ਵਾਰ ਵਾਰ ਜਾਣ ਨੂੰ ਜੀ ਕਰਦਾ। ਛੱਪਰੀ ਵੀ ਸੋਹਣੀ ਲੱਗਦੀ ਹੈ ਜਿੱਥੇ ਬੈਠ ਕੇ ਤੂੰ ਪਿਆਰ ਦਾ ਭਿੱਜਿਆ ਹੋਇਆ, ਤੂੰ ਰੱਬ ਰੱਬ ਕਰਦਾ। ਬਸਤਾ ਤੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇੱਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪੈਣਾ। ਤਾਂ ਕਰਕੇ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਮਨ ਬਦਲੋ, ਥਾਵਾਂ ਨਾ ਬਦਲਦੇ ਰਹੋ, ਜਗ੍ਹਾ ਨਾ ਬਦਲਦੇ ਰਹੋ, ਮਨ ਬਦਲੋ। ਨੌਕਰੀ ਆਏਗੀ, ਬੜੇ ਨਜ਼ਾਰੇ ਆਉਣਗੇ, ਮਿਲ ਗਈ ਹੁਣ, ਸੋਚ ਤਾਂ ਬਦਲੀ ਦੀ, ਸੋਚ ਬਦਲ, ਆਪਣੀ ਸੋਚ ਬਦਲ, ਨਜ਼ਾਰਾ ਆ ਜਾਂਦਾ। ਸੋਚ ਬਦਲਣੀ ਸਿੱਖ ਲਓ, ਜ਼ਿੰਦਗੀ ਸੋਹਣੀ ਬਣ ਜਾਏਗੀ। ਇੱਥੇ ਹੀ ਨਰਕ ਹੈ, ਇੱਥੇ ਹੀ ਸਵਰਗ ਹੈ। ਗਿਆਨ ਸਵਰਗ ਹੈ, ਅਗਿਆਨਤਾ ਨਰਕ ਹੈ। ਅਕਲ ਹੈ ਸਵਰਗ ਹੈ, ਬੇਅਕਲੀ ਨਰਕ ਹੈ। ਇੱਥੇ ਹੀ ਨਰਕ ਸਵਰਗ ਹੈ। ਜ਼ਿੰਦਗੀ ਨੂੰ ਸਵਰਗ ਬਣਾ ਲਓ ਚਾਹੇ ਨਰਕ ਬਣਾ ਲਓ, ਤੁਹਾਡੇ ਵੱਸ ਹੈ। ਇੱਕ ਸੈਕਿੰਡ ਵਿੱਚ ਸੋਚ ਬਦਲ ਜਾਂਦੀ। ਮਨ ਬਦਲੋ, ਆਪਣੇ ਆਪ ਨੂੰ ਬਦਲੋ, ਆਪਣੇ ਵਿਚਾਰ ਬਦਲੋ।
ਤਾਂ ਕਰਕੇ ਗੁਰਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਲਾਸਟ ਪੰਕਤੀ ਹੈ, ਕਹੋ ਕਬੀਰ ਨਦਰ ਕਰੇ ਜੇ ਮੀਰਾਂ, ਕਹਿੰਦੇ ਜੇ ਮਿਹਰ ਹੋ ਜਾਏ ਪਾਤਸ਼ਾਹ ਦੀ, ਰਾਮ ਨਾਮ ਲੱਗ ਉਤਰੇ ਤੀਰਾ। ਕਹਿੰਦੇ ਰਾਮ ਦੇ ਕੁਦਰਤ ਦੇ ਆ ਰਮੇ ਦੇ ਨਿਯਮਾਂ ਨੂੰ ਸਮਝ ਕੇ ਕਹਿੰਦੇ ਬੰਦਾ ਪਾਰਲੇ ਕੰਢੇ ਪਹੁੰਚ ਜਾਂਦਾ, ਪਾਰ ਹੋ ਜਾਂਦਾ। ਤੀਰ ਕਿਨਾਰੇ ਨੂੰ ਕਹਿੰਦੇ, ਕਿਨਾਰੇ ਨੂੰ, ਅਗਲੇ ਪਾਰ ਹੋ ਜਾਂਦਾ। ਪਰ ਜੇ ਆਪਣੀ ਸੋਚ ਬਦਲੇ ਤੇ ਜੇ ਸੋਚ ਨਾ ਬਦਲੀ ਫਿਰ ਜ਼ਿੰਦਗੀ ਜਿਉਣ ਦਾ ਸਵਾਦ ਆਉਣਾ ਹੀ ਨਹੀਂ। ਆਪਣੀ ਸੋਚ ਬਦਲ, ਆਪਣੇ ਕਰਮ ਬਦਲ। ਤੁਸੀਂ ਕਹਿੰਦੇ ਆ ਮੇਰੀ ਕਿਸਮਤ ਨਹੀਂ ਬਦਲਦੀ, ਹਾਇਓ ਮੇਰੀ ਕਿਸਮਤ ਨਹੀਂ ਬਦਲਦੀ। ਜੇ ਕੰਮ ਕੱਲ੍ਹ ਵਾਲੇ ਹੀ ਨੇ ਤੇ ਫਿਰ ਕਿਸਮਤ ਨਹੀਂ ਬਦਲਦੀ, ਕਿਸਮਤ ਬਦਲੇਗੀ ਜੇ ਕੰਮ ਬਦਲੇਗਾ। ਜਿਹੜਾ ਸਾਲ ਪਹਿਲਾਂ ਕੰਮ ਕਰਦਾ ਸੀ ਉਹੀ ਕੰਮ ਹੁਣ ਕਰਦਾ, ਫਿਰ ਕਹਿੰਦਾ ਕਿਸਮਤ ਨਹੀਂ ਬਦਲਦੀ। ਕੰਮ ਬਦਲ ਫਿਰ ਕਿਸਮਤ ਬਦਲੂ। ਆਦਤਾਂ ਤੇਰੀਆਂ ਸਾਲ ਪਹਿਲਾਂ ਵਾਲੀਆਂ ਹੀ ਸੀ, ਹੁਣ ਤੂੰ ਆਦਤਾਂ ਤੇ ਬਦਲਦਾ ਨਹੀਂ, ਕਿਸਮਤ ਬਦਲੇਗੀ ਕਿਵੇਂ? ਸੁਭਾਅ ਬਦਲ, ਆਦਤਾਂ ਬਦਲ, ਫਿਰ ਕਿਸਮਤ ਬਦਲੂ। ਤੈਨੂੰ ਪਾਰ ਲੰਘਣ ਨਹੀਂ ਦੇਣਾ, ਮਾੜੇ ਤੇਰੇ ਕਰਮਾਂ ਜਿੰਦੇ ਪਾਰ ਲੰਘਣ ਨਹੀਂ ਦੇਣਾ, ਮਾੜੇ ਤੇਰੇ ਕਰਮਾਂ We'll be right back.
ਅਸਰਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਮਨ ਦੇ ਰੋਗ ਲੱਗੇ ਰਹਿਣਗੇ, ਜਿੱਥੇ ਮਰਜ਼ੀ ਪਹੁੰਚ ਜਾਓ ਦੁਖੀ ਰਹਾਂਗੇ। ਸੁਖੀ ਹੋਣਾ ਹੈ ਸੋਚ ਬਦਲੋ। ਤੁਸੀਂ ਕਹੋਗੇ ਵੀ ਸੁਖੀ ਹੋਣ ਵਾਸਤੇ ਸੁੱਖ ਚਾਹੀਦੇ ਹੈ, ਨਹੀਂ ਚੰਗੀ ਸੋਚ ਚਾਹੀਦੀ ਹੈ। ਸੁੱਖ ਆਉਣਗੇ ਸੁਖੀ ਹੋਵੋਗੇ, ਨਹੀਂ ਚੰਗੀ ਸੋਚ ਆਓਗੀ ਆਊਗੀ ਸੁਖੀ ਹੋਵੋਗੇ। ਸੁੱਖ ਨਹੀਂ ਸੁਖੀ ਕਰਦੇ। ਹੁਣ ਵੇਖੋ ਮੈਨੂੰ ਇੱਕ ਜਵਾਬ ਦਿਓ, ਪੁੱਤ ਸੁੱਖ ਹੈ ਕਿ ਦੁੱਖ ਹੈ? ਬੋਲੋ ਸੁੱਖ ਹੈ। ਜਿਹਦੇ ਬੱਚਾ ਨਹੀਂ ਉਹਨੂੰ ਪੁੱਛੋ, ਬੱਚਾ ਸੁੱਖ ਹੈ ਨਾ? ਪਰ ਜਿਨ੍ਹਾਂ ਦੇ ਬੱਚੇ ਹੋ ਗਏ ਨੇ ਸਾਰੇ ਸੁਖੀ ਨੇ? ਹੁਣ ਫਿਰ ਕੋਈ ਵੀ ਚੀਜ਼ ਸੁੱਖ ਨਹੀਂ ਹੁੰਦੀ, ਕੋਈ ਪਦਾਰਥ ਸੁੱਖ ਨਹੀਂ ਹੁੰਦਾ। ਸੁੱਖ ਹੁੰਦਾ ਹੀ ਨਹੀਂ, ਸੋਚ ਹੁੰਦੀ ਹੈ। ਸੋਚ ਸੋਚ ਬਦਲੋਗੇ ਤੇ ਸੁੱਖ ਆ ਜਾਏਗਾ। ਸੋਚ ਮਾੜੀ ਹੈ ਤੇ ਦੁੱਖ ਹੈ, ਸੋਚ ਚੰਗੀ ਹੈ ਤੇ ਉਹੀ ਦੁੱਖ ਸੁੱਖ ਲੱਗਣ ਲੱਗ ਜਾਂਦਾ। ਭੈੜੇ ਤੋਂ ਭੈੜਾ ਦੁੱਖ ਵੀ ਸੁੱਖ ਲੱਗਣ ਲੱਗ ਜਾਂਦਾ ਜੇ ਸੋਚ ਚੰਗੀ ਹੋਵੇ। ਚੰਗੀ ਸੋਚ ਆਵੇ ਫਿਰ ਤੇ ਛੱਪਰੀਆਂ ਵੀ ਨਜ਼ਾਰਾ ਦੇਣ ਲੱਗ ਜਾਂਦੀਆਂ। ਬੰਦੇ ਦੀ ਸੋਚ ਚੰਗੀ ਚਾਹੀਦੀ ਹੈ, ਸੋਚ ਬਦਲੋ। ਤੇ ਗੁਰੂ ਗ੍ਰੰਥ ਸਾਹਿਬ ਕੀ ਦਿੰਦੇ ਆ ਸਾਨੂੰ? ਸੋਚ, ਚੰਗੀ ਸੋਚ, ਅਕਲ। ਸੋਚ ਦੇ ਦੇਣਗੇ ਫਿਰ ਨਜ਼ਾਰੇ 'ਚ ਰਵਾਂਗੇ, ਹਰ ਵੇਲੇ ਖੁਸ਼ ਰਵਾਂਗੇ। ਰਾਜੀ ਰਹੋ ਭਾਈ, ਸਾਰੇ ਖੁਸ਼ ਰਹੋ ਅਤੇ ਅਕਲ ਨਾਲ ਜ਼ਿੰਦਗੀ ਜੀਓ। ਬੇਅਕਲੀ ਛੱਡ ਦਿਓ, ਨਸ਼ੇ ਨੁਸ਼ੇ ਛੱਡ ਦਿਓ, ਭੈੜੀਆਂ ਆਦਤਾਂ ਛੱਡ ਦਿਓ, ਕਿਸਮਤ ਬਦਲ ਜਾਏਗੀ। ਆਦਤਾਂ ਕੱਲ੍ਹ ਵਾਲੀਆਂ ਨੇ, ਕਿਸਮਤ ਨਹੀਂ ਬਦਲਦੀ। ਕੱਲ੍ਹ ਜਿਹੜੇ ਪਹਿਲਾਂ ਵਾਲੀਆਂ ਆਦਤਾਂ ਨੇ ਛੱਡ ਦੇ, ਫਿਰ ਕਿਸਮਤ ਵੀ ਬਦਲ ਜਾਏਗੀ। ਆਦਤਾਂ ਬਦਲ ਗਈਆਂ, ਕਿਸਮਤ ਬਦਲ ਜਾਏਗੀ। ਪਹਿਲਾਂ ਸੋਚ ਬਦਲੋ, ਫਿਰ ਆਦਤਾਂ ਬਦਲੋ, ਫਿਰ ਕਿਸਮਤ ਬਦਲੇਗੀ। ਸੋਚ ਬਦਲੋ ਪਹਿਲਾਂ ਆਪਣੀ, ਆਦਤਾਂ ਬਦਲੋ, ਪੁਰਾਣੀਆਂ ਆਦਤਾਂ ਛੱਡੋ, ਹੈਬਿਟਸ ਚੇਂਜ ਕਰੋ ਆਪਣੀ। ਵੇਖਿਓ ਨਜ਼ਾਰਾ ਆਉਂਦਾ ਫਿਰ। ਆਪ ਸਾਰਿਆਂ ਦਾ ਧੰਨਵਾਦ ਹੈ। ਅਗਲੇ ਐਤਵਾਰ ਦਾ ਦੀਵਾਨ 7 ਨੂੰ ਲੱਗੇਗਾ, 6 ਨੂੰ ਕੈਂਪ ਵਾਲਿਆਂ ਵਾਸਤੇ ਹੈ, ਉਦੋਂ ਹੋਰ ਸੰਗਤ ਨਾ ਆਵੇ। 6 ਨੂੰ ਸਿਰਫ ਜਿਨ੍ਹਾਂ ਨੇ ਕੈਂਪ ਕੀਤਾ 3 ਵਜੇ ਆ ਜਾਣ, ਜੇ ਪਹਿਲਾਂ ਆਉਣਾ ਪਹਿਲਾਂ ਇੱਕ ਦਿਨ ਆ ਜਾਣ, ਨਹੀਂ ਤੇ 3 ਨੂੰ ਪਹੁੰਚ ਜਾਣ ਟਾਈਮ ਨਾਲ। 3 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ 6 ਘੰਟੇ ਜਿਨ੍ਹਾਂ ਜਿਨ੍ਹਾਂ ਨੇ ਕੈਂਪ ਕੀਤਾ ਉਹੀ ਸ਼ਨੀਵਾਰ 6 ਤਰੀਕ ਨੂੰ ਸ਼ਨੀਵਾਰ। ਐਤਵਾਰ ਦਾ ਫਿਰ ਦੀਵਾਨ ਲਾਵਾਂਗੇ, 7 ਦਾ ਸਾਰੀ ਸੰਗਤ ਆ ਸਕਦੀ ਹੈ। ਬਾਕੀ ਫਿਰ ਵਿਸਾਖੀ ਅਗਲੇ 2 ਵੀਕ ਰਹਿ ਗਏ, ਬਸ ਆ 1 ਰਹਿ ਗਿਆ ਵਿਚਾਲੇ, 2 ਹਫ਼ਤੇ ਨੇ। 12, 13, 14 ਦੇ 3 ਦੀਵਾਨ ਵਿਸਾਖੀ ਦੇ ਸੰਬੰਧ 'ਚ ਹੋਣਗੇ। 12, 13 ਦੇ ਰਾਤ ਦੇ ਦੀਵਾਨ, 7 ਤੋਂ 9, 6 ਵਜੇ ਪ੍ਰਕਾਸ਼ ਹੋਏਗਾ ਗੁਰੂ ਗ੍ਰੰਥ ਸਾਹਿਬ ਦਾ, 9 ਵਜੇ ਸਮਾਪਤੀ, ਅਤੇ 14 ਦਾ ਦੀਵਾਨ ਰਾਤ ਦੇ 11 ਵਜੇ ਤੱਕ ਚੱਲੇਗਾ। ਅੰਮ੍ਰਿਤ ਸੰਚਾਰ ਸ਼ਾਮ 5 ਵਜੇ ਹੋਣਾ ਹੈ। ਛੱਕ ਲਓ, ਦਾੜੀ ਕੇਸ ਰੱਖੋ, ਪਹਿਲੇ ਡੰਡੇ 'ਤੇ ਪੈਰ ਰੱਖ ਲਈਏ, ਸ਼ੁਰੂਆਤ ਕਰੀਏ। ਨਸ਼ਾ ਹੀ ਨਿਕਲ ਜੇ ਬੜੀ ਗੱਲ ਹੈ। ਮੇਰੇ ਯਾਦ ਹੈ ਸਾਡੇ ਘਰੋਂ ਜਦੋਂ ਨਸ਼ਾ ਨਿਕਲ ਗਿਆ ਨਾ, ਸ਼ਰਾਬ ਨਿਕਲ ਗਈ, ਮੇਰੀ ਮਾਤਾ ਇੰਨੇ ਖੁਸ਼ ਸੀ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਂ ਰਾੜਾ ਸਾਹਿਬ ਗਿਆ, ਮੈਨੂੰ ਉਹਨਾਂ ਛੁੱਟੀਆਂ ਕੱਟਣ ਗਿਆ ਅਤੇ ਮੈਨੂੰ ਉਹਨਾਂ ਨੇ ਨਾਲੇ ਚੋਲਾ ਪਵਾ ਦਿੱਤਾ ਮਹਾਂਪੁਰਸ਼ਾਂ, ਨਾਲੇ ਮੈਨੂੰ ਕਹਿ ਦਿੱਤਾ ਚੋਲਾ ਲਾਉਣਾ ਨਹੀਂ, ਵਿਆਹ ਕਰਾਉਣਾ ਨਹੀਂ। ਮੇਰੀ ਮਾਤਾ ਥੋੜ੍ਹਾ ਚਿਰ 'ਤੇ ਚੁੱਪ ਕੀਤੀ, ਮੁੜ ਕੇ ਫਿਰ ਕਹਿੰਦੀ ਕੋਈ ਗੱਲ ਨਹੀਂ, ਜਿਵੇਂ ਕਹਿ ਦਿੱਤਾ ਸ਼ੁਕਰ ਹੈ, ਸਾਡੇ ਘਰੋਂ ਉਹਨਾਂ ਨੇ ਸ਼ਰਾਬ 'ਤੇ ਕੱਢੀ। ਐਡੀ ਵੱਡੀ ਗੱਲ ਸੀ, ਸ਼ਰਾਬ ਤੋਂ ਇੰਨੇ ਤੰਗ ਨੇ ਲੋਕ, ਨਸ਼ੇ ਤੋਂ। ਨਸ਼ਾ ਨਹੀਂ ਹੋਣਾ ਚਾਹੀਦਾ, ਸ਼ਰਾਬ ਨਹੀਂ ਚਾਹੀਦੀ ਘਰਾਂ 'ਚ, ਨਰਕ ਬਣਾ ਦਿੰਦੀ ਜ਼ਿੰਦਗੀ।
ਸ਼ਰਾਬ ਜਿਹੜਾ ਪੀਂਦਾ ਉਹਦਾ ਤਾਂ ਪਤਾ ਨਹੀਂ ਉਹਨੂੰ ਸਵਾਦ ਆਉਂਦਾ ਕਿ ਨਹੀਂ ਆਉਂਦਾ, ਬਾਕੀ ਸਾਰੇ ਟੱਬਰ ਦੀ ਜ਼ਿੰਦਗੀ ਨਰਕ ਬਣ ਜਾਂਦੀ, ਨਸ਼ਾ ਜ਼ਿੰਦਗੀ 'ਚ ਨਰਕ ਬਣਾ ਦਿੰਦਾ। ਤਾਂ ਕਰਕੇ ਨਸ਼ੇ 'ਤੇ ਘੱਟ ਤੋਂ ਘੱਟ ਨਿਕਲ ਜਾਣ ਬੰਦਾ, ਅੰਮ੍ਰਿਤ ਛਕ ਲਏ ਨਸ਼ਾ ਨਿਕਲ ਜੇ ਘਰ 'ਚ, ਇੰਨਾ ਹੀ ਬੜਾ। ਅਤੇ ਆਪ ਸਾਰਿਆਂ ਨੂੰ ਬੇਨਤੀ ਹੈ ਕਿ 14 ਨੂੰ ਅੰਮ੍ਰਿਤ ਸੰਚਾਰ ਹੋਣਾ, ਵੀਰਾਂ ਭਰਾਵਾਂ ਭੈਣਾਂ ਨੂੰ ਪ੍ਰੇਰੋ, ਸ਼ਾਮ ਨੂੰ 5 ਵਜੇ ਅੰਮ੍ਰਿਤ ਛਕਣ ਵਾਸਤੇ ਆ ਜਾਓ ਜੇ ਨਾ ਛਕਣਾ। ਬਾਕੀ ਰਹੀ ਗੱਲ ਦੀਵਾਨ ਤਿੰਨੇ, ਜਿਨ੍ਹਾਂ ਕੋਲ ਬੱਸਾਂ ਦਾ ਇੰਤਜ਼ਾਮ ਹੋ ਸਕਦਾ ਬੱਸਾਂ ਲਿਆਓ, ਇੱਥੇ ਦੱਸ ਸਕਦੇ ਸੰਗਤ ਹੋ ਜਾਏ ਤਿਆਰ, ਬੱਸ ਇੱਥੋਂ ਵੀ ਭੇਜ ਦੇਣੀ ਵੀ ਸਾਡੇ ਕੋਲ ਸੰਗਤ ਹੈਗੀ ਹੈ ਤਿਆਰ ਹੈਗੀ ਹੈ, ਪ੍ਰਬੰਧ ਕਰ ਦਿਓ, ਫਿਰ ਦਫ਼ਤਰ ਨਾਲ ਸੰਪਰਕ ਕਰਿਓ, ਫਿਰ ਦਫ਼ਤਰ ਵਾਲੇ ਉੱਥੇ ਤੁਹਾਨੂੰ ਬੱਸ ਭੇਜ ਦੇਣ। ਬਾਕੀ ਜਿਹੜੇ ਆਪ ਆ ਸਕਦੇ ਟਰਾਲੀਆਂ ਗੱਡੀਆਂ ਸਾਧਨ ਜਿਹੜੇ ਜਿਹੜੇ ਵੀ ਹਨ ਉਹ ਲੈ ਕੇ ਜ਼ਰੂਰ 14 ਨੂੰ ਆਓ। ਸਾਰੇ ਪਾਸੇ ਲੜੀਆਂ ਲੱਗ ਗਈਆਂ ਨੇ, ਤਿਆਰੀਆਂ ਹੋ ਰਹੀਆਂ ਨੇ, 5 ਤਰੀਕ ਤੋਂ ਹੀ ਜਗਮਗ ਜਗਮਗ ਸ਼ੁਰੂ ਹੋ ਜਾਂਦੀ ਹੈ, 15 ਤਰੀਕ ਤੱਕ ਰੌਣਕ ਮੇਲਾ ਲੱਗੇ ਰਹਿਣਾ, 12, 13, 14, 15 ਤੱਕ ਚੱਲੀ ਜਾਣਾ, ਅਤੇ 9-10 ਦੇ 9-2 ਦਿਨ ਉੱਥੇ ਹਰਿਆਣੇ ਵਿੱਚ ਕੁਲਾਂ ਪਿੰਡ ਹੈ ਹਰਿਆਣੇ ਵਿੱਚ, ਭਾਈ ਸਤਿਗੁਰ ਸਿੰਘ ਜੀ ਨੇ ਬੜਾ ਪਿਆਰ ਨਾਲ ਇੱਥੇ ਸਾਡੇ ਆਉਂਦੇ ਹੈ, ਉੱਥੇ 2 ਦਿਨ ਦਾ ਪ੍ਰੋਗਰਾਮ ਰੱਖਿਆ, ਦਿਨ ਦਾ ਹੈ ਹਰਿਆਣੇ ਵਿੱਚ ਜਿਹੜੀ ਸੰਗਤ ਉਸ ਇਲਾਕੇ 'ਚ ਹੈ, 9-10 ਦਿਨ ਦਾ ਸਮਾਂ ਹੈ ਉੱਥੇ, ਮੇਰੇ ਖਿਆਲ 12-3 ਤੱਕ ਹੀ ਹੈ, 12-3 ਦਿਨੇ ਪ੍ਰੋਗਰਾਮ ਹੈ ਉੱਥੇ, ਜਿਹੜੀ ਸੰਗਤ ਪਹੁੰਚ ਸਕਦੀ ਹੈ ਉਸ ਇਲਾਕੇ ਦੇ ਵਿੱਚ ਜਿਹੜੇ ਲਾਈਵ ਸੁਣਦੇ ਹੋਣਗੇ ਅਤੇ ਉੱਥੇ ਜਾ ਕੇ ਹਾਜ਼ਰੀ ਭਰ ਸਕਦੇ ਹਨ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਵਿਸਾਖੀ 'ਤੇ ਜ਼ਰੂਰ ਦਰਸ਼ਨ ਦੇਣੇ। 7 ਤਰੀਕ ਨੂੰ ਅਗਲੇ ਐਤਵਾਰ ਆਪਾਂ ਫਿਰ ਮਿਲਦੇ ਹਾਂ ਫਰੀਦਾਬਾਦ। ਕੱਲ੍ਹ ਪ੍ਰੋਗਰਾਮ ਸੀ ਸਵੇਰੇ, ਅਸੀਂ ਰਾਤ ਸਫ਼ਰ ਬੜਾ ਲੰਬਾ ਸੀ, 2 ਦਿਨ ਬਹੁਤ ਥੱਕ ਗਏ, ਥੱਕ ਕੇ ਵੀ ਆ ਸਾਡੇ 'ਤੇ ਇੱਕ ਘਰ ਗਏ ਦਿੱਲੀ, ਦੂਜੇ, ਤੀਜੇ, ਚੌਥੇ, ਅਤੇ ਹੁਣ ਅਗਲਾ ਜਦੋਂ ਘਰ ਜਾਓ ਕੋਈ ਕਹਿੰਦਾ ਸਬਵੇ ਖਾ ਲਓ, ਕੋਈ ਕਹਿੰਦਾ ਪਕੌੜੇ ਖਾ ਲਓ, ਕੋਈ ਕਹਿੰਦਾ ਸਮੋਸੇ ਖਾ ਲਓ, ਇੰਨੇ ਤਰ੍ਹਾਂ ਦੇ ਲੰਗਰ ਖਾ ਲਏ। ਸਾਡੇ ਵਾਲੇ ਐਂਡ ਵਾਲਾ ਘਰ ਕਹਿੰਦਾ ਤੁਹਾਡੇ ਲਈ ਕਾਹਦਾ ਲੰਗਰ ਲਾਈਏ, ਸਾਡੇ ਵਾਲੇ ਕਹਿੰਦੇ ਇਨੋ ਦਾ ਲਾ ਦਿਓ। ਕਹਿੰਦੇ ਖਾ ਖਾ ਕੇ ਪੇਟ ਦਾ ਬੁਰਾ ਹਾਲ ਹੋ ਗਿਆ। ਇਨੋ ਪਤਾ ਹੈ ਅਮਰੀਕਾ ਵਾਲਿਆਂ ਨੂੰ, ਉਹ ਪਾ ਕੇ ਪੀਣ ਵਾਸਤੇ ਹੁੰਦੀ ਹੈ ਜਿਹਦੇ ਨਾਲ ਸਾਹ ਜਾਣ ਲੱਗ ਜਾਂਦਾ। ਇੱਕ ਤਾਂ ਖਾ ਖਾ ਕੇ ਇੰਨਾ, ਇੱਕ ਨੇ ਮੈਂ ਵੇਖਿਆ ਪੱਗ ਲਾ ਕੇ ਨਾ ਥੱਲੇ ਸਿਰ 'ਚ ਬੋਤਲਾਂ ਪਾਣੀ ਦੀਆਂ ਪਾ, ਇੰਨਾ ਬੁਰਾ ਹਾਲ ਹੋ ਗਿਆ। ਕਈ ਕਹਿੰਦੇ ਘੱਟ ਖਾ ਕੇ ਮਰਦੇ, ਕਈ ਵੱਧ ਖਾ ਕੇ ਮਰਦੇ, ਅਤੇ ਹੁਣ ਕਦੇ ਕਦੇ ਤਾਂ ਹੁਣ ਜਦੋਂ ਹੁਣ ਇੱਕ ਦਿਨ 'ਚ ਟਾਈਮ ਹੀ ਇੰਨੇ ਘਰਾਂ 'ਚ ਦੇ ਦਿੱਤਾ, ਫਿਰ ਹਰ ਕੋਈ ਕਹਿੰਦਾ ਮੇਰੇ ਘਰੇ ਵੀ ਥੋੜ੍ਹਾ ਜਿਹਾ ਛਕ ਲਓ, ਮੇਰੇ ਘਰੇ ਵੀ ਛਕ ਲਓ, ਖਵਾ ਖਵਾ ਕੇ ਹੀ ਬੁਰਾ ਹਾਲ ਹੋ ਗਿਆ। ਸੋ ਸਫ਼ਰ ਲੰਬਾ ਸੀ ਰਾਤ, ਅਸੀਂ ਮੈਂ ਲੇਟ ਆਇਆ ਕਾਫ਼ੀ, ਪਰ ਸੁਭਾਅ ਉਦਾਂ ਦਾ ਹੀ ਬਣ ਜਾਂਦਾ। ਮੈਂ ਰਾਤ ਨਾ ਗੱਡੀ 'ਚ ਆਉਂਦਾ ਸੋਚਾਂ ਦਿੱਲੀ ਤੋਂ ਜਦੋਂ ਅਸੀਂ ਆਏ, ਤੇਜ਼ ਗੱਡੀਆਂ, ਮੈਂ ਕਿਹਾ ਕਿੰਨੀ ਤੇਜ਼ ਗੱਡੀ ਭਜਾਈ ਜਾਂਦੇ ਇੰਨੀ, ਮੈਂ ਫਿਰ ਸੋਚਾਂ, ਮੈਂ ਕਿਹਾ 20 ਸਾਲ ਇਹੀ ਕੰਮ ਕੀਤਾ, ਮਤਲਬ ਐਨੂੰ ਗੱਡੀ ਕੱਢੋ, ਐਨੂੰ ਲੰਘਾ, ਐਨੂੰ ਕਰ, ਛੇਤੀ ਪਹੁੰਚੋ, ਅਸੀਂ 2-3 ਦਿਨ ਹੀ ਗਏ, ਇੰਨੇ ਨਾਲ ਹੀ ਬੁਰਾ ਹਾਲ ਹੋ ਗਿਆ। ਮੈਂ ਕਿਹਾ ਬੰਦਾ ਉੱਦਾਂ ਦਾ ਹੀ ਬਣ ਜਾਂਦਾ, ਜਿੱਦਾਂ ਦਾ ਬੰਦਾ ਲੱਗਿਆ ਰਹਿੰਦਾ ਲੱਗਿਆ ਰਹਿੰਦਾ। ਹੁਣ ਮੈਨੂੰ ਰਾਤ ਅਸੀਂ ਇੱਥੇ, ਮੈਨੂੰ ਲੱਗਦਾ 12:30 ਵੱਜ ਗਏ ਹੋਣਗੇ, 12:30 ਲੱਗੇ, ਕਿੰਨੀ ਲੇਟ ਹੋ ਗਿਆ। ਅੱਗੇ ਅਸੀਂ 3 ਵਜੇ ਤੋਂ ਪਹਿਲਾਂ ਕਦੇ ਵੜਦੇ ਹੀ ਨਹੀਂ ਸੀ, ਸਾਰੀ ਰਾਤ ਸੜਕਾਂ 'ਤੇ ਰਹੀਦੇ ਸੀ, ਸਾਰੀ ਸਾਰੀ ਰਾਤ ਸਫ਼ਰ 'ਚ। ਤਾਂ ਉਸੇ ਤਰ੍ਹਾਂ ਦਾ ਸੁਭਾਅ ਬਣ ਜਾਂਦਾ, ਜਿੱਦਾਂ ਦਾ ਬਣਾਉਣਾ ਸੁਭਾਅ ਉਵੇਂ ਹੀ ਬਣ ਜਾਂਦਾ, ਆਦਤ ਉੱਦਾਂ ਦੀ ਪੈ ਜਾਂਦੀ।
ਤੇ ਜਦੋਂ ਸਹੂਲਤ ਮਿਲ ਜੇ, ਸੁੱਖ ਮਿਲ ਜੇ, ਫਿਰ ਬੰਦਾ ਕਹਿੰਦਾ ਛੱਡੋ, ਲੋੜ ਹੀ ਨਹੀਂ। ਹੁਣ ਸਾਡੇ ਵਾਲੇ ਦੀਵਾਨ 'ਤੇ ਕਦੇ ਸੰਗਰਾਂਦ ਮਿਸ ਕਰਦੇ ਸੀ, ਕਦੇ ਮਹੀਨੇ ਵਾਲਾ ਦੀਵਾਨ। ਹੁਣ ਸਾਡੇ ਵਾਲਿਆਂ ਨੂੰ ਮੌਜ ਲੱਗ ਗਈ, ਕਰੋਨਾ ਦੇ 3 ਸਾਲ ਆਏ ਨਹੀਂ, ਘਰੇ ਬਹਿ ਕੇ ਸੁਣ ਲੈਣ ਲੱਗ ਗਏ, ਆਦਤ ਪੈ ਗਈ ਨਾ, ਹੁਣ ਸੌਖ ਹੋ ਗਈ। ਹੁਣ ਜਦੋਂ ਕਹੋ ਵੀ ਦੀਵਾਨ 'ਤੇ ਮੰਥਲੀ 'ਤੇ ਆਉਣਾ ਹੈ, ਉਹ ਚਲੋ ਘਰੇ ਬਹਿ ਕੇ ਸੁਣ ਲਾਂਗੇ, ਹੁਣ ਆਦਤ ਪੈ ਜਾਂਦੀ, ਬੰਦਾ ਆਲਸੀ ਹੋ ਜਾਂਦਾ। ਬੰਦਾ ਲੱਗਿਆ ਰਹੇ, ਲੱਗਿਆ ਰਹਿੰਦਾ, ਰੂਟੀਨ ਬਣੀ ਰਹੇ, ਬਣੀ ਰਹੇ, ਬਣਾਈ ਰੱਖਦਾ। ਜਦੋਂ ਆਲਸ ਕਰਨ ਲੱਗ ਜੇ, ਫਿਰ ਲੱਗ ਜਾਂਦਾ ਕੰਮ। ਛੱਡੋ ਪਰੇ, ਰਹਿਣ ਦਿਓ ਜੀ, ਰਹਿਣ ਦਿਓ, ਛੱਡੋ ਪਰੇ। ਪਰ ਮਾਫ਼ ਕਰਨਾ, ਕੁਝ ਚੀਜ਼ਾਂ ਜ਼ਿੰਦਗੀ 'ਚ ਬੜਾ ਅਸਰ ਰੱਖਦੀਆਂ ਨੇ, ਉੱਥੇ ਛੱਡੋ ਪਰੇ ਨਹੀਂ ਕਰਨਾ ਚਾਹੀਦਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਸੰਗਤ ਕਰਦੇ ਰਹੀਏ, ਰਲ ਮਿਲ ਕੇ ਬੈਠਣ ਦੇ ਨਾਲ ਬੜਾ ਫਰਕ ਪੈਂਦਾ, ਬਹੁਤ ਚੇਂਜ ਆਉਂਦੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਦਰਸ਼ਨ ਦਿੱਤੇ, ਅਤੇ ਪ੍ਰਸ਼ਾਦਾ ਪਾਣੀ ਛਕ ਲਓ ਸਾਰੇ ਫਟਾਫਟ, ਫਿਰ ਜਿਨ੍ਹਾਂ ਨੇ ਮਿਲਣਾ ਹੋਇਆ ਮਿਲ ਲਿਓ, ਜ਼ਰੂਰੀ ਹੋਇਆ ਮਿਲ ਲਿਓ, ਠੀਕ ਲੱਗੇ। ਬਾਕੀ ਕੱਲ੍ਹ ਅਗਲੇ ਐਤਵਾਰ ਫਿਰ ਆਪਾਂ ਮਿਲਦੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਰਸ਼ਨ ਦਿੱਤੇ। ਥੋੜ੍ਹਾ ਥਾਂ ਛੱਡ ਦਿਆ ਕਰੋ, ਸੰਗਤ ਮੱਥਾ ਟੇਕ ਲੈਂਦੀ ਬਾਹਰ ਬੈਠੇ ਜਿਹੜੇ। ਬੀਬੀਓ ਥੋੜ੍ਹਾ ਬੀਬੀਆਂ ਵਾਲੇ ਪਾਸੇ ਨੂੰ ਹੋ ਜਾਓ, ਸਿੰਘੋ ਥੋੜ੍ਹਾ ਸਿੰਘਾਂ ਵਾਲੇ ਐਂ ਨੂੰ ਹੋ ਜਾਓ, ਫਿਰ ਉਹ ਮੱਥਾ ਟੇਕ ਲੈਣਗੇ, ਥਾਂ ਲਾਈਨ ਬਣ ਜਾਏਗੀ ਰਸਤੇ 'ਚ। ਮੱਥਾ ਟੇਕਣ ਨੂੰ ਜਗ੍ਹਾ ਦਿਓ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਨਾਨਕ ਸਾਹਿਬ ਜੀ ਧੰਨ ਹੈ। ਅੰਗਦ ਸਾਹਿਬ ਜੀ ਧੰਨ ਹੈ, ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ, ਗੁਰੂ ਅਰਜਨ ਸਾਹਿਬ ਜੀ ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਹਰਗੋਬਿੰਦ ਸਾਹਿਬ ਧੰਨ ਹੈ, ਸ੍ਰੀ ਹਰਗੋਬਿੰਦ ਸਾਹਿਬ ਧੰਨ ਹੈ। ਸ੍ਰੀ ਹਰਿ ਰਾਇ ਸਾਹਿਬ ਧੰਨ ਹੈ, ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧੰਨ ਹੈ, ਗੁਰੂ ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧੰਨ ਹੈ, ਰਾਇ ਸਾਹਿਬ ਧੰਨ ਹੈ, ਗੁਰੂ ਸ੍ਰੀ ਹਰਿ ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ,
ਗੋਬਿੰਦ ਸਿੰਘ ਸਾਹਿਬ ਧੰਨ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਪੰਥ ਖਾਲਸਾ ਧੰਨ ਹੈ ਮੇਰੀ ਸਾਧ ਸੰਗਤ ਜੀ ਪੰਥ ਖਾਲਸਾ ਧੰਨ ਹੈ ਮੇਰੀ ਸਾਧ ਸੰਗਤ ਜੀ ਧੰਨ ਹੈ ਵਾਹ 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 ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਮਿੱਠੜੇ ਲੱਗਣ ਬੋਲ ਪਿਆਰਿਆ ਬੋਲ ਪਿਆਰਿਆ ਮਿੱਠੜੇ ਲੱਗਣਗੇ ਬੋਲ ਪਿਆਰਿਆ ਜੋੜ ਕੇ ਪੜੋ ਮਨ ਜੋੜ ਕੇ ਤੇਰੇ ਪਿਆਰੇ ਪੜੋ ਸਾਰੇ ਵਾਹ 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 ਵਾਹਿਗੁਰੂ ਧੰਨ ਵਾਹਿਗੁਰੂ ਜੀ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਬੋਲ ਕਦੇ ਲਾਡੋ ਵਾਹਿਗੁਰੂ ਬੋਲ ਕਦੇ ਲਾਡੋ ਵਾਹਿਗੁਰੂ ਬੋਲ ਕਦੇ ਲਾਡੋ ਵਾਹਿਗੁਰੂ ਬੋਲ ਕਦੇ ਲਾਡੋ
ਧਰਤ ਮਹਤ ਸੁਰਾਤ ਹੋਏ ਸਾਈ ਦਾਇਆ ਖੇਲੇ ਸਦਲ ਜਗ ਲਗੇ ਆਈਆਂ ਬੁਲਾਈਆਂ ਵਾਚੇ ਧਰਮ ਹਦੂਰ ਕਰਨੀਆਂ ਤੋਂ ਆਪਣੀ ਕਿਲੇ ਲੈ ਕੇ ਦੂਰ ਜਿਨੀ ਨਾਮ ਤੇ ਆਇਆ ਤੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ ਅਰਦਾਸ ਇੱਕ ਓਵੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਹੋਈ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆ ਕਰਨਾ ਉਹਨੇ ਦਿਆਵੈ ਧਾਏ ਸਭ ਥਾਈਂ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਅਤੇ ਗਵਾਹੀ ਦੇਖਣ ਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘੜੀਆਂ ਨੇ ਧਰਮ ਹੇਤ ਸਿਸ ਦਿੱਤੇ ਬੰਨ ਬੰਨ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ ਅਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਤਿੰਨਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤੇ ਆਵੇ ਚਿੱਤੇ ਆਵਣ ਕਸਤ ਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ ਦੇ ਤਿਕ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਪਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਵੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰੱਖ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ
ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਅਤੇ ਨਾ ਦੇ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹਿਨਮਾਣਿਆਂ ਦੇ ਮਾਨ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ। ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕੀਤੀ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਨੇ ਗੁਰਦੁਆਰਾ ਪਰਮੇਸ਼ਰ ਦੁਆਰ ਸਤਿਗੁਰੂ ਜੀ ਆਪ ਜੀ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀਆਂ ਭਰੀਆਂ ਆਪ ਜੀ ਦੇ ਜਥਿਆਂ ਵੱਲੋਂ ਦੀਵਾਨ ਸਜਾਏ ਸਜੇ ਦੀਵਾਨਾਂ ਵਿੱਚ ਗੁਰਬਾਣੀ ਦੀਆਂ ਵਿਚਾਰਾਂ ਹਰੀ ਜਸ ਕੀਰਤਨ ਹੋਇਆ। ਸਤਿਗੁਰੂ ਜੀ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਆਪਣੇ ਬੱਚੇ ਸਮਝ ਕੇ ਮਾਫ਼ ਕਰਨਾ ਜੀ। ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ ਕੀਰਤਨ ਕਰਨ ਦਾ ਬਲ ਬਖਸ਼ਣਾ। ਸਤਿਗੁਰੂ ਜੀ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਸੰਗਤਾਂ ਦੀ ਕੀਤੀ ਸੇਵਾ ਪ੍ਰਵਾਨ ਕਰਨੀ। ਸਤਿਗੁਰੂ ਜੀ ਇਸੇ ਤਰ੍ਹਾਂ ਸੰਗਤਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਦੀਦਾਰ ਸਿੰਘ, ਸਰਦਾਰ ਸਿਕੰਦਰ ਸਿੰਘ, ਸਰਦਾਰ ਅਮਰੀਕ ਸਿੰਘ, ਸਰਦਾਰ ਸੁਰਿੰਦਰ ਸਿੰਘ ਸਰਪੰਚ ਸੱਚੇ ਪਾਤਸ਼ਾਹ ਜੀ, ਸੇਵਕ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ, ਗੁਰਮਤ ਦੀ ਸੋਝੀ ਬਖਸ਼ਣੀ ਜੀ। ਕੜਾ ਪ੍ਰਸ਼ਾਦ ਤਿਆਰ ਕਰਕੇ ਹਾਜ਼ਰ ਕੀਤਾ, ਦਰ ਪ੍ਰਵਾਨ ਹੋਵੇ ਦਰ ਪ੍ਰਵਾਨਿਆਂ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਕਿਰਪਾ ਕਰੋ ਸਤਿਗੁਰੂ ਜੀ, ਆਈਆਂ ਸੰਗਤਾਂ ਨੂੰ ਹੁਕਮਨਾਮਾ ਬਖਸ਼ੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਮਿੱਠੇ ਹਰ ਗੁਣ ਗਾਓ, ਜਿੰਦੂ ਤੂੰ ਮਿੱਠੇ ਹਰ ਗੁਣ ਗਾਓ, ਸੱਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਉ। ਦਰਸ਼ਨ ਦੇਖ ਜੀ ਵਾਂਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਵਾਹਿਗੁਰੂ ਜੀ ਵੈਰਾੜੀ ਮਹੱਲਾ ਚੌਥਾ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਰਹਾਉ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੇ, ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਹਰ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੇ, ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਜਗਰ ਚੁਕਾਵੇ। ਹਰ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੇ, ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਜਗਰ ਚੁਕਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।